10:31 हो गए पॉल जी। PC24 ਆਰਏ ਟੀਵੀ ਦੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੇਰਾ ਨਾਮ ਪਾਲ ਚੀਮਾ, ਮੈਂ ਹੈਗਾ ਜੀ ਤੁਹਾਡਾ ਹੋਸਟ। ਅੱਜ ਦੇ ਸੈਗਮੈਂਟ ਦਾ 10:30 ਤੋਂ 11:30 ਵਜੇ ਤੱਕ ਅਸੀਂ ਲਾਈਵ ਰਵਾਂਗੇ। ਸਾਡੇ ਨਾਲ ਅੱਜ ਦੋ ਮਸ਼ਹੂਰ ਹਸਤੀਆਂ ਜੁੜਨਗੀਆਂ ਜੀ। ਕਮਲਜੀਤ ਭੋਲਾ ਫਰੋਮ ਮੈਕਸ ਫਾਈਨੈਂਸ਼ੀਅਲ ਦੀ ਜਿਹੜੀ ਇੱਕ ਟੀਮ ਹੈਗੀ ਆ ਬਿਯੋਂਡ ਕੇਅਰ ਇੰਸ਼ੋਰੈਂਸ ਸੋਲਿਊਸ਼ਨ ਤੋਂ, ਤੇ ਦੂਸਰੇ ਗੁਰਲੀਨ ਔਜਲਾ ਜੀ ਫੋਰਵੇ ਇਮੀਗ੍ਰੇਸ਼ਨਸ ਬਰੈਂਪਟਨ ਐਂਡ ਸੈਸਕੈਚੁਅਨ ਤੋਂ। ਸੋ ਅਸੀਂ ਅੱਜ ਇਹਨਾਂ ਦੇ ਨਾਲ ਹੀ ਗੱਲਬਾਤ ਕਰਾਂਗੇ। ਰੀਅਲ ਐਸਟੇਟ ਤੇ ਮੌਰਗੇਜ ਦੇ ਵਿੱਚ ਕੋਈ ਐਡਾ ਬਦਲਾਵ ਹਲੇ ਨਹੀਂ ਆਇਆ। ਇੰਨੀ ਕੁ ਖਬਰ ਉੱਡਦੀ ਜ਼ਰੂਰ ਆਈ ਹੈ ਕਿ ਜਿਹੜੇ ਫਿਕਸਡ ਰੇਟ ਹੈ ਇਹ ਵੱਧ ਸਕਦੇ ਆ, ਐਮਪਲੋਇਮੈਂਟ ਵਧੀ ਹੈ, ਬੌਂਡ ਰੇਟ ਇਨਕਰੀਜ਼ ਹੋ ਸਕਦੇ ਆ, ਜਿਹਦੇ ਨਾਲ ਕਿ ਫਿਕਸਡ ਰੇਟ ਵੀ ਵੱਧ ਸਕਦੀ ਹੈ। ਹਲੇ ਕੋਈ ਪੱਕਾ ਨਹੀਂ ਗਾ, ਪਰ ਫਿਰ ਵੀ ਇੱਕ ਜਿਹੜੀ ਅਫਵਾਹ ਜੀ ਉੱਡ ਰਹੀ ਹੈ। ਇਹਦੇ ਬਾਰੇ ਜਦੋਂ ਸਾਡੇ ਕੋਲ ਪੱਕੀ ਜਾਣਕਾਰੀ ਆਊਗੀ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। ਹਮੇਸ਼ਾ ਵਾਂਗ ਅਸੀਂ ਤੁਹਾਨੂੰ ਸਾਰਿਆਂ ਨੂੰ ਲੱਖ ਮੁਬਾਰਕਬਾਦ ਦਿੰਦੇ ਹਾਂ। ਜੇ ਤੁਸੀਂ ਅੱਜ ਆਪਣਾ ਜਨਮ ਦਿਨ ਮਨਾ ਰਹੇ ਹੋ, ਐਨੀਵਰਸਰੀ ਮਨਾ ਰਹੇ ਹੋ, ਆਪਣੇ ਘਰ ਨਵਜਨਮੇ ਸ਼ਿਸ਼ੂ ਦੀਆਂ ਖੁਸ਼ੀਆਂ ਮਨਾ ਰਹੇ ਹੋ, ਮਕਾਨ ਦੀ ਕਲੋਜ਼ਿੰਗ ਕਰਕੇ ਉੱਥੇ ਜਾਣ ਦੀਆਂ ਖੁਸ਼ੀਆਂ ਮਨਾ ਰਹੇ ਹੋ, ਆਪਣੀ ਇਨਕਮ ਨੂੰ ਤੁਸੀਂ ਇੱਕ ਢੁਕਵੀਂ ਇੰਸ਼ੋਰੈਂਸ ਪਾਲਿਸੀ ਲੈ ਕੇ ਜੇ ਸੁਰੱਖਿਅਤ ਕਰ ਲਿਆ ਤਾਂ ਕਿ ਤੁਹਾਡੇ ਪਰਿਵਾਰ ਦੇ ਜੀਆਂ ਨੂੰ ਕਿਸੇ ਅਣਸੁਖਾਵੀਂ ਘਟਨਾ ਦੇ ਦੌਰਾਨ ਕੋਈ ਮੁਸ਼ਕਿਲ ਨਾ ਆਏ। ਅਤੇ ਬਹੁਤ ਮੁਬਾਰਕਾਂ ਤੁਹਾਨੂੰ। ਤੁਸੀਂ ਇੱਦਾਂ ਹੀ ਇਹ ਚੰਗੀਆਂ ਕਰਦੇ ਰਹੋ, ਖੁਸ਼ੀਆਂ ਫੈਲਾਉਂਦੇ ਰਹੋ ਅਤੇ ਮਾਣ ਪ੍ਰਾਪਤ ਕਰਦੇ ਰਹੋ। ਕਿਸੇ ਦਾ ਦਿਲ ਦੁਖਾ ਕੇ ਤਰੱਕੀ ਕਰਨੀ ਕੋਈ ਸਹੀ ਮਾਇਨੇ ਦੇ ਵਿੱਚ ਸਕਸੈਸ ਨਹੀਂ ਕਹਾਈ ਜਾ ਸਕਦੀ। ਕੋਸ਼ਿਸ਼ ਕਰੋ ਕਿ ਜੋ ਵੀ ਕਰੋ ਇੱਕ ਚੰਗਾ ਕੰਮ ਕਰੋ, ਦੂਸਰਿਆਂ ਨੂੰ ਨਾਲ ਲੈ ਕੇ ਚੱਲੋ। ਬਹਿਸਣ ਦਾ ਅੱਜ ਕੱਲ੍ਹ ਜ਼ਮਾਨਾ ਰਿਹਾ ਨਹੀਂ, ਕਦੇ ਵੀ ਨਹੀਂ ਸੀਗਾ। ਵੈਸੇ ਬਹਿਸ ਦੇ ਵਿੱਚ ਤੁਸੀਂ ਜਿੱਤਦੇ ਭਾਵੇਂ ਜਾਓ, ਪਰ ਤੁਸੀਂ ਇੱਕ ਦੋਸਤ ਜ਼ਰੂਰ ਗਵਾ ਲਓਗੇ। ਉਮੀਦ ਹੈ ਕਿ ਇਸ ਸੋਚ ਨਾਲ ਤੁਸੀਂ ਅੱਜ ਥੋੜ੍ਹਾ ਜਿਹਾ ਰਿਫਲੈਕਟ ਕਰੋਗੇ ਕਿ ਤੁਹਾਡਾ ਬਿਹੇਵੀਅਰ ਕਿੱਦਾਂ ਦਾ ਹੈਗਾ, ਤੁਸੀਂ ਲੋਕਾਂ ਦੇ ਨਾਲ ਕਿੱਦਾਂ ਤਾਲਮੇਲ ਕਰਦੇ ਹੋ। ਪਰ ਅਸੀਂ ਬਹੁਤ ਗੱਲਾਂ ਕਰਨੀਆਂ ਅੱਜ। ਅਸੀਂ ਫਟਾਫਟ ਲੈ ਕੇ ਆਉਣ ਲੱਗੇ ਹਾਂ ਜੀ ਕਮਲਜੀਤ ਭੋਲਾ ਨੂੰ, ਅਤੇ ਜਦੋਂ ਸਾਡੇ ਕੋਲ ਦੂਸਰੇ ਗੈਸਟ ਆਉਣਗੇ ਫਿਰ ਇੱਥੇ 3 ਜਾਣੇ ਤੁਹਾਡੇ ਸਾਹਮਣੇ ਪੇਸ਼ ਹੋਣਗੇ। ਫਿਲਹਾਲ ਅਸੀਂ ਇੱਕੋ ਬੰਦੇ ਨਾਲ ਕੰਮ ਚਲਾਉਣਾ। ਵੈਲਕਮ ਜੀ ਕਮਲਜੀਤ ਜੀ, ਕੀ ਹਾਲ ਚਾਲ ਹੈ? हाँ जी, गुड मॉर्निंग पॉल जी एंड गुड मॉर्निंग टू एवरीवन एल्स आल्सो। बिल्कुल ठीक वधिया पॉल जी, तुसी सुनाओ कैसे हो जी? ਬਸ ਜੀ ਰੱਬ ਦੀ ਖੈਰ ਹੈ, ਸਾਹ ਆ ਰਿਹਾ ਜਦ ਤੱਕ ਆ ਰਿਹਾ ਆਪਾਂ ਬੱਲੇ ਬੱਲੇ ਕਰੀ ਜਾਂਦੇ ਹਾਂ। ਅੱਜ ਕੱਲ੍ਹ ਗੇਮ ਖੇਡ ਰਹੇ ਹਾਂ, ਦੇਖੋ ਜੋਇਸਟਿਕ ਲੈ ਆਏ ਆ ਅਤੇ वाह जी। ਹਵਾਈ ਜਹਾਜ਼ ਉਡਾਈਦੇ ਆ। ਉਹ ਕੱਲ੍ਹ ਉਡਾ ਤੇ ਮੈਂ ਲਿਆ ਜਹਾਜ਼, ਲੈਂਡਿੰਗ ਕਰ ਲਈ, ਮੈਨੂੰ ਏਅਰਪੋਰਟ ਹੀ ਨਹੀਂ ਲੱਭਿਆ। ਜਦੋਂ ਲੱਭਿਆ ਤੇ ਫਿਰ अच्छा, ਰਨਵੇ ਤੇ ਲੈਂਡ ਨਹੀਂ ਕੀਤਾ ਗਿਆ, ਕਰੈਸ਼ ਲੈਂਡ ਕਰਾ। ਤੇ ਮੈਨੂੰ कोई ਸਿਸਟਮ नहीं। ਕਹਿੰਦਾ ਵੀ ਤੂੰ ਘਾਹ ਸਾਰੀ ਪੱਟ ਦਿੱਤੀ, ਜਿਹੜੀ ਹੈ ਰਨਵੇ ਖਰਾਬ ਕਰਤਾ। ਸ਼ੁਕਰ ਹੈ ਕਿ ਐਂਬੂਲੈਂਸ ਨਹੀਂ ਹਲੇ ਆਈ। जॉय ढूंढना पॉल जी, असी ते चाहे जैसे मर्जी ढूंढिए, चाहे जॉय स्टिक ना ढूंढिए, चाहे असी रॉन्ग लैंडिंग करके ढूंढिए। ਮੈਨੂੰ ਉਹਦੀਆਂ ਨਾ ਡਾਇਰੈਕਸ਼ਨ ਨਹੀਂ ਸਮਝ ਆਉਂਦੀਆਂ ਕਿ ਜਹਾਜ਼ ਜਾ हाँ ਕਿਹੜੇ ਪਾਸੇ ਨੂੰ ਰਿਹਾ। ਉਹ ਵਿਚਾਰੇ ਟਿਊਟੋਰੀਅਲ ਤਾਂ ਬੜਾ ਦਿੰਦੇ ਆ। ਇਹ ਮਾਈਕਰੋਸਾਫਟ ਫਲਾਈਟ ਸਿਮੂਲੇਟਰ ਆ। हाँ जी, हाँ जी। ਉਹਦੇ 'ਚ ਇਟ ਫੀਲਸ ਜਸਟ ਲਾਈਕ ਦੈਟ ਯੂ ਆਰ ਐਕਚੁਅਲੀ ਫਲਾਈਂਗ ਏ ਪਲੇਨ। ਉੱਦਾਂ ਹੀ ਫੀਲਿੰਗ ਆਉਂਦੀ ਹੈ, ਉੱਦਾਂ ਹੀ ओके ਟਰਨਸ, दैट्स ਉੱਦਾਂ ਹੀ ਕੰਟਰੋਲ ਸਾਰੇ ਹੈਗੇ। ਇਟਸ ਵੈਰੀ ਰੀਅਲਿਸਟਿਕ। हाँ जी, ਉਹ हाँ ਉੱਥੇ जी। ਘੰਟਾ 2 ਘੰਟੇ ਵੇਸਟ ਕਰ ਦਿੰਦੇ ਆ ਰੋਜ਼ ਹੀ। इनिशियल स्टेज है पॉल जी, उसके बाद तो तुसी परफेक्ट हो जाओगे। ਪਤਾ ਨਹੀਂ 2 ਕਦੋਂ घंटे ਹੋਵਾਂਗੇ, ਫਿਲਹਾਲ ਤੇ ਰਾਹ ਹੀ ਨਹੀਂ ਸਮਝ ਆਉਂਦੇ। हाँ जी, हाँ जी। पॉल ਇੰਸ਼ੋਰੈਂਸ जी ਦਾ ਅੱਜ अज ਕੱਲ੍ਹ ਕੀ ਚੱਲ ਰਿਹਾ? ਮੈਨੂੰ ਲੱਗਦਾ ਕੁਝ ਡੈਡਲਾਈਨਾਂ ਵੀ ਤੁਹਾਡੀਆਂ ਆ ਰਹੀਆਂ, ਜਿਵੇਂ RRSP ਦੀ ਡੈਡਲਾਈਨ ਆਈ ਪਈ ਹੈ। ਅੱਜ ਮੈਂ ਹਾਂ
ਉਸੀ ਤੇ ਹੀ ਆਰਆਰਐਸਪੀ ਮੈਂ ਤਾਂ ਅੱਜ ਗੱਲ ਲੰਘ ਗਈ ਹੈ। ਕਰਨਾ ਚਾਹ ਆਰਆਰਐਸਪੀ ਆਰ ਦੀ ਆਰ ਇੱਕ ਐਸ ਹੈਗੀ ਆ। ਹਾਂਜੀ RRSP ਹਾਂਜੀ ਇਸ ਵਾਰ 28 ਦਾ ਮਹੀਨਾ ਹੈਗਾ ਜੀ ਜੀ ਤੇ 28 ਫਰਵਰੀ ਤੱਕ ਅੱਜ 11 ਹੋ ਗਈ ਹੈ ਜੀ। 17 ਡੇਜ਼ ਲੈਫਟ RRSP ਜਿਹਨੇ ਨਹੀਂ ਕਰਾਈ ਫਟਾਫਟ ਫੱਟੇ ਚੱਕ ਦੋ ਜੀ ਹਾਂ ਬਿਲਕੁਲ। ਅੱਛਾ, ਮੈਨੂੰ ਨਹੀਂ ਸੀ ਪਤਾ ਕਿ ਮੇਰੀ ਨਾ ਮਹੀਨੇ ਦੇ ਮਹੀਨੇ ਆਰਆਰਐਸਪੀ 'ਚ ਪੈਸੇ ਜਾਂਦੇ ਆ। ਮੈਨੂੰ ਆਪ ਨਹੀਂ ਪਤਾ ਸਿਰ ਕਿ ਮੈਂ ਕਦੋਂ ਉਹਦੇ ਬਾਰੇ ਹਾਂ ਕੀਤੀ। ਤੇ ਮੈਨੂੰ ਹਾਂਜੀ ਤੇ ਉਹੀ ਕੱਲ ਮੈਂ ਕਹਿ ਪਰਸੋਂ ਜਦੋਂ ਇਨਵੈਸਟਮੈਂਟ ਐਡਵਾਈਜ਼ਰ ਦੀ ਚਿੱਠੀ ਆਈ ਤੇ ਉਹਦੇ ਤੇ ਲਿਖਿਆ ਕਿ ਮੈਂ ਇਸ ਮਹੀਨੇ 3000 ਜਮ੍ਹਾਂ ਕਰਾਤਾ। ਮੈਨੂੰ ਆਪ ਨਹੀਂ ਸਮਝ ਆਇਆ ਕਿ 3000 ਜਮ੍ਹਾਂ ਕਿੱਦਾਂ ਹੋ ਗਿਆ। ਤੁਸੀਂ ਬੈਂਕ ਵਾਲੇ ਨੂੰ ਕਾਲ ਕੀਤੀ ਜਾਂ ਆਪਣੇ ਐਡਵਾਈਜ਼ਰ ਨੂੰ ਫੋਨ ਕੀਤਾ ਜਿਸ ਤੋਂ ਵੀ ਤੁਸੀਂ ਲਿੱਤੀ ਉੱਥੇ ਹੋਈ ਲਿਖਿਆ ਪੈਡ RRSP ਡਿਪੋਜ਼ਿਟ, ਪੈਡ ਡਿਪੋਜ਼ਿਟ ਹੈ ਨਾ ਜੀ। ਤੇ ਉੱਤੇ ਕਿਉਂਕਿ ਮੈਂ 5000 ਦੀ ਲਿੱਤੀ ਸੀ ਪਿਛਲੇ ਸਾਲ, ਹਾਂਜੀ ਉਦੋਂ ਮੈਂ ਹਾਂਜੀ ਇੰਡੀਆ 'ਚ ਸੀਗਾ ਜਦੋਂ 5000 ਦੀ ਲਿੱਤੀ। ਤੇ ਜੇ ਅਸੀਂ ਮਤਲਬ ਕਹੀਏ ਕਿ ਜੀ ਅਸੀਂ 3000 ਜੋੜ ਲਿਆ ਤੇ ਉਹਦੇ ਵਾਸਤੇ ਘੱਟੋ ਘੱਟ ਤੁਹਾਨੂੰ 3000 ਨੂੰ ਤਕਸੀਮ ਕਰੀਏ $250 ਮੰਥਲੀ ਜਾਊਗਾ। ਹੋਣਾ ਚਾਹੀਦਾ ਪੌਲ ਜੀ ਮੈਂ ਉਹ ਢਾਈ ਸੌ ਮੇਰੀ ਡਾਲਰ ਦੀ ਐਂਟਰੀ ਤੇ ਮੈਨੂੰ ਦਿਖਦੀ ਨਹੀਂ ਗੀ, ਪਰ ਉਹ 3000 ਐਡ ਜ਼ਰੂਰ ਕੀਤਾ ਉਹਨਾਂ ਨੇ। 5000 ਜਮ੍ਹਾਂ ਲਿਖਿਆ ਦਿਸ ਈਅਰ 3000। ਤੇ ਮੈਂ ਕਿਹਾ ਅੱਛਾ ਠੀਕ ਜੀ ਹੈ ਭਾਈ, ਕੀ ਮਾੜਾ। ਹਾਂਜੀ $250 ਹਾਂਜੀ ਪਰ ਢਾਈ ਨਾਟ ਸੌ ਬੈਡ ਡਾਲਰ ਟ੍ਰਾਂਜੈਕਸ਼ਨ ਹੋ ਸਕਦਾ ਕੱਢੀਏ, ਮੈਨੂੰ ਦਿਖੀ ਨਹੀਂ ਕਿਧਰੇ। ਉਹ ਯੂਨਿਟ ਵਗੈਰਾ ਪਰਚੇਜ਼ ਕਰਦੇ ਆ ਤੇ ਉਹਨੂੰ ਕਾਲ ਵੀ ਕਰਨੀ ਸੀ। ਤੁਸੀਂ ਮੈਨੂੰ ਯਾਦ ਕਰਾਤਾ ਕਿ ਉਹ ਨੈਗੇਟਿਵ ਜਾ ਰਹੀ ਹੈ ਉਹਦੀ ਰਿਟਰਨ ਫਿਲਹਾਲ, ਜਿਹੜੇ ਜਿੱਥੇ ਇਨਵੈਸਟਮੈਂਟ ਕੀਤੀ ਹੈ। ਉਹਦੇ ਕੰਨ ਹਾਂਜੀ ਖਿੱਚਣੇ ਹਾਂਜੀ ਪੈਣੇ ਭਾਈ, ਇਹਨੂੰ ਤੂੰ ਥੋੜਾ ਜਿਹਾ ਰਿਵਾਈਜ਼ ਕਰ ਕਿੱਥੇ ਪੈਸੇ ਲਗਾਣੇ। ਐਗਜ਼ੈਕਟਲੀ ਪੌਲ ਜੀ ਇਹੀ ਫੋਲੋ ਅਪ ਅਸੀਂ ਬਾਰ-ਬਾਰ ਆਪਣੇ ਹਰ ਇੰਟਰਵਿਊ ਵਿੱਚ ਇਹੀ ਕਹਿੰਦੇ ਆ ਕਿ ਇਹ ਫੋਲੋ ਅਪ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ ਅਗਰ ਅਗਰ ਤੁਸੀਂ ਹਾਂਜੀ ਅਗਰ ਤੁਸੀਂ ਫੋਲੋ ਅਪ ਨਹੀਂ ਕਰੋਗੇ ਤੇ ਐਡਵਾਈਜ਼ਰ ਵਿਲ ਬੀ ਲੀਨੀਅੰਟ ਟੂ ਕਿ ਅਰੇ ਠੀਕ ਹੈ ਉਹ ਨਹੀਂ ਕਰਦੇ ਤੇ ਫਿਰ ਮੈਨੂੰ ਕੀ ਐਡਵਾਈਜ਼ਰ ਤੇ ਤੁਹਾਨੂੰ ਆਪਣੀ ਡਿਊਟੀ ਸਮਝ ਕੇ ਯਾਦ ਕਰਾਏਗਾ ਕਿ ਤੁਹਾਡਾ ਫੋਲੋ ਅਪ ਪੈਂਡਿੰਗ ਹੈਗਾ ਹੈ ਨਹੀਂ ਯਾਦ ਕਰਾਇਆ ਨਾ ਜੀ। ਹੁਣ ਇਹ ਤਾਂ ਮੈਨੂੰ ਤੁਹਾਨੂੰ ਮੇਰੇ ਅੱਖਾਂ 'ਚ ਲਾਲ ਰੰਗ ਨਹੀਂ ਦਿਖ ਰਿਹਾ, ਮੇਰੇ ਅੱਖਾਂ 'ਚ ਖੂਨ ਉਤਰਿਆ ਪਿਆ ਸੋ। ਤੁਸੀਂ ਮੇਰੇ ਕੋਲ ਨਹੀਂ ਆਏ ਸੀ ਨਾ ਪੌਲ ਜੀ ਤੁਸੀਂ ਕਰ ਦਿਓ ਬਾਕੀ ਦੀ ਐਤਕੀ, ਹਲੇ ਕਿਹੜਾ ਅਸੀਂ ਬੰਦ ਕਰ ਦਿੱਤੀ। ਠੀਕ ਹੈ ਪੌਲ ਜੀ ਕੋਈ ਨਹੀਂ ਜਦ ਮਰਜੀ ਜੀ ਹਾਂਜੀ। ਹਾਂ ਤੇ ਮੈਂ ਅੱਜ ਉਹੀ ਸੋਚ ਰਹੀ ਸੀ ਮੈਂ ਕਿਹਾ ਡੈਡਲਾਈਨ ਆਉਣ ਵਾਲੀ ਹੈ ਤਾਂ ਇਸ ਬੈਟਰ ਕਿ ਸਾਰਿਆਂ ਨੂੰ ਯਾਦ ਕਰਾ ਦਿੱਤਾ ਜਾਏ ਕਿ RRSP ਓਨਲੀ 17 ਡੇਜ਼ ਲੈਫਟ ਜੀ ਕਿ ਕੁਝ ਹਾਂਜੀ ਸੋਚਣਾ ਚਾਹੀਦਾ ਜ਼ਰੂਰ ਹੁਣ ਉਹਦੇ ਬਾਅਦ ਅਗਰ ਟਾਈਮ ਨਿਕਲ ਗਿਆ ਤੇ ਫਿਰ 1 ਮਾਰਚ ਤੋਂ ਸਾਡੀ ਨੈਕਸਟ ਈਅਰ ਦੀ ਕੰਟਰੀਬਿਊਸ਼ਨ ਸ਼ੁਰੂ ਹੋ ਜਾਏਗੀ ਬਿਲਕੁਲ ਸਹੀ ਗੱਲ ਆ, ਇਹਦੇ 'ਚ ਕੋਈ ਦੋ ਹਾਂਜੀ ਰਾਏ ਨਹੀਂ ਗੀ। ਤੇ ਕਾਰਪੋਰੇਸ਼ਨਾਂ ਹਾਂਜੀ ਦੀ ਤਾਂ ਕੋਈ ਕਰਦਾ, ਜਿਹੜੀ ਆਰਐਸਪੀ ਹੁੰਦੀ ਇੰਡੀਵਿਜੂਅਲਸ ਵਾਸਤੇ ਹੁੰਦੀ ਹੈ ਨਾ, ਹਾਂਜੀ ਹਾਂਜੀ ਪੌਲ ਜੀ ਅਸੀਂ ਕਾਰਪੋਰੇਸ਼ਨ ਆਪਣੀ ਦੀ ਨਹੀਂ ਹੁੰਦੀ। ਇੰਡੀਵਿਜੂਅਲ ਹਾਂਜੀ ਪੌਲ ਜੀ ਅਗਰ ਕਾਰਪੋਰੇਸ਼ਨ ਲੈਵਲਸ ਤੇ ਹੁੰਦੀਆਂ ਵੀ ਹੈ ਤੇ ਉਹ ਜਿਹੜੇ ਸਾਡੇ ਹਾਈਲੀ ਮੈਂ ਕਹਾਂਗੀ ਐਕਸਪੀਰੀਅੰਸ ਪਰਸਨ ਹੈਗੇ ਹੈ ਹਾਂਜੀ। ਉਹ ਹੈਂਡਲ ਕਰਦੇ ਹੈ ਅੱਛਾ ਕਾਰਪੋਰੇਸ਼ਨ ਅੱਛਾ। ਲੈਵਲਸ ਤੇ ਵੀ ਹੁੰਦੀ ਹੈ ਡੈਫੀਨੇਟਲੀ ਹੁੰਦੀ ਹੈ ਮੈਂ ਨਹੀਂ ਕਹਾਂਗੀ ਕਿ ਨਹੀਂ ਹੁੰਦੀ ਕਿਉਂਕਿ ਜੈਸੇ ਹੁਣ ਸਾਡਾ ਹੈਗਾ ਬਿਜ਼ਨਸ ਦਾ ਕੀ ਪਰਸਨ ਇੰਸ਼ੋਰੈਂਸ ਵੀ ਹੈਗੀ ਹੈ ਕਿ ਹਾਂਜੀ। ਜਿਹੜਾ ਅਗਰ ਬਿਜ਼ਨਸ ਜਿਹੜਾ ਜਿਸ ਦੇ ਨਾਂ ਤੇ ਹੈਗਾ ਜਾਂ ਫਿਰ ਜ਼ਰੂਰੀ ਨਹੀਂ ਹੈ ਜਿਸ ਦੇ ਨਾਂ ਤੇ ਹੋਏ ਜਿਹੜਾ ਕੀ ਪਰਸਨ ਹੈ ਬਿਜ਼ਨਸ ਦਾ ਜੋ ਬਹੁਤ ਅੱਛਾ ਬਿਜ਼ਨਸ ਹੈਂਡਲ ਕਰ ਰਿਹਾ ਮਤਲਬ ਸਭ ਕੁਝ ਕੀ ਉਸ ਤੇ ਪਰਸਨ ਹੋ ਡਿਪੈਂਡ ਗਿਆ ਕਿ ਕਰਦਾ ਜੇ ਇਹਨੂੰ ਕੁਝ ਹੋ ਗਿਆ ਤੇ ਬਿਜ਼ਨਸ ਦੀ ਜਿਹੜੀ ਰੈਵਨਿਊ ਹੈ ਉਹਨੂੰ ਉੱਥੇ ਅਸਰ ਪੈਣਾ। ਹਾਂਜੀ ਹਾਂਜੀ ਤੇ ਉਹਨਾਂ ਦੀ ਕੀ ਪਰਸਨ ਇੰਸ਼ੋਰੈਂਸ ਵੀ ਹੁੰਦੀ ਹੈ ਸਾਡੇ ਤੇ ਜੀ ਜੀ। ਬਹੁਤ ਕੁਝ ਹਾਂਜੀ ਬਹੁਤ ਚੀਜ਼ਾਂ ਹੈਗੀਆਂ ਬਟ ਅਸੀਂ ਜੈਸੇ ਮੋਸਟਲੀ ਜਿਹੜੀ ਅਸੀਂ ਹੈਗੇ ਆ ਉਹ ਇੰਡੀਵਿਜੂਅਲ ਬੇਸਿਸ ਤੇ ਜਾਂ ਫੈਮਿਲੀ ਬੇਸਿਸ ਤੇ ਹੀ ਟੱਚ ਕਰਦੇ ਆ ਜਿਹੜੇ ਹੂੰ। ਬਹੁਤ ਜ਼ਿਆਦਾ ਸਾਡੇ ਤੋਂ ਹਾਈਲੀ ਐਕਸਪੀਰੀਅੰਸਡ ਹੈਗੇ ਆ ਠੀਕ ਦੇ ਹੈ। ਤੁਸੀਂ ਐਕਚੁਅਲੀ ਟੁਕ ਮਿਊਚੁਅਲ ਫੰਡ ਆਲਰੇਡੀ ਬਾਰੇ ਗੱਲ ਨਹੀਂ ਕੋਈ ਕਰਦੇ ਕਿਉਂਕਿ ਤੁਹਾਡੇ ਕੋਲ ਮਿਊਚੁਅਲ ਫੰਡ ਦੀ ਫੈਸਿਲਿਟੀ ਨਹੀਂ ਹੈਗੀ ਫਿਲਹਾਲ, ਹਲੇ ਹੈ ਨਾ ਜੀ। ਨਹੀਂ ਨਹੀਂ ਪੌਲ ਜੀ ਅੱਛਾ। ਮੇਰਾ ਮਿਊਚੁਅਲ ਫੰਡ ਦਾ ਲਾਇਸੈਂਸ ਨਹੀਂ ਹੈਗਾ ਮੇਰੇ ਕੋਲ ਜੀ ਜੀ। ਖਿੱਚ ਦਿਓ ਕੰਡਾ ਫਟਾਫਟ। ਮੇਰਾ ਠੀਕ ਹੈ ਜੀ ਹਾਂਜੀ। ਕਿਉਂਕਿ ਇਹ ਹਾਂਜੀ ਸਾਈਡ ਬਾਏ ਸਾਈਡ ਚੱਲਦੇ ਨਾ, ਜ਼ਰੂਰੀ ਹੈ ਕਿ ਤੁਸੀਂ ਇਹਨੂੰ ਨਾਲ ਹੀ ਲੈ ਕੇ ਚੱਲੋ, ਵਧੀਆ ਰਹਿੰਦਾ। ਹਾਂਜੀ ਹਾਂਜੀ ਮੈਨੂੰ ਸਤੀਸ਼ ਜੀ ਨੇ ਬਹੁਤ ਜ਼ਿਆਦਾ ਇਨਫਲੂਐਂਸ ਕੀਤਾ ਸੀ ਉਹਨਾਂ ਨੇ ਮੈਨੂੰ ਪੁੱਲ ਕਰਨ ਦੀ ਵੀ ਕੋਸ਼ਿਸ਼ ਕੀਤੀ ਕਿ ਵੀ ਮਿਊਚੁਅਲ ਫੰਡ ਲੈ ਲਓ ਬਟ ਲੇਕਿਨ ਫਿਰ ਮੇਰਾ ਪ੍ਰੋਗਰਾਮ ਬਣ ਗਿਆ ਤਾਂ ਮੈਂ ਪਿੱਛੇ ਛੁੱਟੀਆਂ ਵਿੱਚ ਆਊਟ ਆਫ ਕੰਟਰੀ ਚਲੀ ਗਈ ਸੀ ਹੂੰ। ਔਰ ਮੇਰਾ ਟਾਈਮ ਅੱਛਾ ਉੱਥੇ ਨਿਕਲ ਗਿਆ ਫਿਰ ਹੁਣ ਚਲੋ ਦੇਖਦੇ ਹਾਂ ਇਸ ਵਾਰ
ਦੇਖੋ ਜੀ, ਸਮਰ ਹਰ ब्रेक पे ਸਾਲ की कर ਸਪਰਿੰਗ ਵੀ ਆਣੀ ਹੈ, ਸਮਰ ਵੀ ਆਣੀ ਹੈ, ਵਿੰਟਰ ਵੀ ਆਣੀ ਹੈ, ਆਟਮਨ ਵੀ ਆਣੀ ਹੈ, ਦੱਬੀ ਚੱਲੋ ਗੱਡੀ। ਜਿਹੜੇ ਸਾਈਕਲ 'ਚ ਫਿੱਟ ਬੈਠ ਗਏ, ਫਿੱਟ ਬੈਠ, ਨੋ ਪ੍ਰੋਬਲਮ। हाँ जी, हाँ जी पॉल जी। ਬਿਲਕੁਲ ਸਹੀ ਗੱਲ ਆ। ਸੋ ਆਰਐਸਪੀ ਦੀ ਜਿਹੜੀ ਮਿਆਦ ਹੈਗੀ ਆ ਉਹ 1 ਮਾਰਚ ਰਾਤ ਦੇ 11:59 ਤੇ ਜੋ ਟੱਲੀ ਖੜਕਣੀ ਹੈ, ਉਸ ਤੋਂ ਬਾਅਦ ਤੁਸੀਂ ਅਗਲੇ ਸਾਲ ਵਾਸਤੇ ਜਮ੍ਹਾਂ ਕਰਾ ਸਕਦੇ ਹੋ। ਪਰ ਇਹ ਸਾਲ ਦੇ ਜਿਹੜੇ ਦਰਵਾਜ਼ੇ ਆ ਉਹ ਬੰਦ ਹੋ ਜਾਣਗੇ। ਇਸ हाँ ਕਰਕੇ जी। ਤੁਸੀਂ ਜਿੰਨੀ ਜਲਦੀ ਕਰ ਸਕੋ। ਤੁਸੀਂ ਜਾਗੋਗੇ 11:59 ਤੱਕ 1 ਤਰੀਕ ਨੂੰ? पॉल जी डेफिनेटली नॉट। ਕਿਉਂਕਿ ਮੈਂ ਸੋਚ ਰਿਹਾ ਕਿ ਮੈਂ बट 11:56 ਤੇ ਤੁਹਾਨੂੰ ਕਾਲ ਕਰਾਂ ਤੇ ਕਹਾਂ ਜੀ ਮੇਰੇ ਨਾਲ ਆਰਐਸਪੀ ਪੈਸੇ ਪਾ ਦਿਓ। ਪੌਲ ਜੀ ਤੁਸੀਂ ਪਤਾ ਕੀ ਕਰੋ 11:56 ਤੇ ਨਾ ਤੁਸੀਂ ਡਿਪੈਂਡ ਕਰਦਾ ਹੈ ਜੈਸੇ ਤੁਸੀਂ ਕਿਹਾ ਕਿ ਤੁਸੀਂ ਆਟੋ ਡਿਪੋਜ਼ਿਟ ਕਰਾਇਆ ਹੋਇਆ ਹੈ ਤੁਸੀਂ ਉਹਦੀ ਲਿਮਿਟ ਐਕਸਟੈਂਡ ਕਰਾ ਦਿਓ। ਤੇ ਤੇ ਤੁਸੀਂ ਇੱਕ ਕਿਸ਼ਤ ਨਾਲ ਕੀ ਫਰਕ ਪੈਣਾ? ਉਹਦਾ ਨਹੀਂ ਤੁਸੀਂ 250 300 ਲਮਸਮ ਡਾਲਰ ਲੈਂਦਾ, ਕੋਈ ਫਰਕ ਨਹੀਂ ਪੈਣਾ। ਮੈਨੂੰ ਤਾਂ ਲੱਗਦਾ ਕਿ ਹਾਂਜੀ ਮੈਨੂੰ ਹਾਂਜੀ 3-4 ਹਜ਼ਾਰ ਦੀ ਹੋਰ ਲੈਣੀ ਪੈਣੀ ਹੈ। ਦੇਖਦੇ ਹਾਂ ਕੀ ਤੇ ਗੱਲ ਅਗਰ ਬਣਦੀ। ਹਾਂਜੀ ਅਗਰ ਤੁਹਾਡੇ ਕੋਲ 3-4 ਹਜ਼ਾਰ ਹੈਗਾ ਹੈ ਅਗਰ ਬੈਂਕ ਵਿੱਚ ਅਵੇਲੇਬਲ ਹੈਗਾ ਉਹ ਤੇ ਹੈਗਾ ਜੀ, ਤੁਸੀਂ ਰੱਬ ਜੈਸੇ ਦੀ ਤੁਸੀਂ ਕਿਰਪਾ। ਹਾਂਜੀ ਉਹ ਤੁਸੀਂ ਆਪਣੇ ਆਪ ਵੀ ਆਰਆਰਐਸਪੀ ਵੀ ਡਿਪੋਜ਼ਿਟ ਕਰ ਸਕਦੇ ਹੋ ਡਾਇਰੈਕਟ ਕਰ ਸਕਦੇ ਹੋ ਅਗਰ ਤੁਸੀਂ ਤੁਹਾਡਾ ਫਾਈਨੈਂਸ਼ੀਅਲ ਐਡਵਾਈਜ਼ਰ ਜਾਂ ਤੁਹਾਡੇ ਇਨਵੈਸਟਮੈਂਟ ਐਡਵਾਈਜ਼ਰ ਅਵੇਲੇਬਲ ਨਹੀਂ ਹੈਗੇ ਹੈ ਠੀਕ ਹੈ ਤੇ ਹਾਂਜੀ ਤੇ ਤੁਸੀਂ ਆਪਣਾ ਲੌਗਇਨ ਕਰੋ ਬੈਂਕ ਤੇ ਜੀ। ਆਪਣਾ ਟ੍ਰਾਂਸਫਰ ਕਰ ਦਿਓ ਜੀ ਆਰਆਰਐਸਪੀ ਦੇ ਹਾਂਜੀ, ਉਹਨਾਂ ਨੇ ਮੈਨੂੰ ਬਟ ਦਿੱਤਾ ਸੀਗਾ ਡਿਪੈਂਡ ਲੌਗਇਨ ਵਗੈਰਾ, ਮੈਨੂੰ ਹੁਣ ਭੁੱਲ ਗਿਆ। ਆਈ ਵਿਲ ਹੈਵ ਟੂ ਚੈੱਕ ਇਨਟੂ ਦੈਟ। ਹਾਂਜੀ ਹਾਂਜੀ ਜੀ, ਉਹ ਪਹਿਲੇ ਦਿਨ ਜਦੋਂ ਕੀਤਾ ਸੀ ਉਹਨਾਂ ਨੇ ਕੀਤਾ। ਮੈਂ ਸਾਰੀਆਂ ਕੰਪਨੀਆਂ ਤੁਹਾਨੂੰ ਲੌਗਇਨ ਪ੍ਰੋਵਾਈਡ ਕਰਦੀਆਂ ਕਿ ਤੁਸੀਂ ਉਹਨੂੰ ਚੈੱਕ ਕਰ ਸਕੋ ਆਪਣੇ ਲੈਵਲ ਦੇ ਉੱਤੇ। ਪਰ ਗੱਲ ਇਹ ਹੈ ਹਾਂਜੀ ਕਿ ਪੌਲ ਜੇ ਅਸੀਂ ਆਪ ਹੀ ਸਾਰਾ ਕੁਝ ਕਰਨਾ ਤੇ ਫਿਰ ਅਸੀਂ ਐਡਵਾਈਜ਼ਰ ਫਿਰ ਕਾਹਨੂੰ ਫੜਨਾ? ਇਸ ਕਰਕੇ ਇਸ ਤਾਂ ਐਡਵਾਈਜ਼ਰ ਉਹਨੂੰ ਕਰਨਾ ਉਹਦੇ ਕੰਨ ਖਿੱਚਾਂਗੇ, ਭਾਈ ਤੂੰ ਮੁੜ ਕੇ ਕਾਲ ਨਹੀਂ ਕੀਤੀ, ਚੱਕਰ ਕੀ ਹੈ ਤੇਰਾ? ਸੋ ਬਿਲਕੁਲ ਐਨੀਵੇਜ਼, ਬਿਲਕੁਲ ਸਹੀ ਗੱਲ ਹਾਂਜੀ ਹੋਰ ਇਸ ਤੋਂ ਇਲਾਵਾ ਤੁਸੀਂ ਕੀ ਅੱਜ ਪਿੱਛੇ ਤੁਸੀਂ ਬੜੇ ਸੋਹਣੇ ਇੰਟਰਸਟਿੰਗ ਕੇਸ ਦੱਸੇ ਕਿ ਜਿਹੜੇ ਇੱਥੋਂ ਇੰਸ਼ੋਰੈਂਸ ਨਹੀਂ ਕਰਾ ਕੇ ਗਏ ਜਾਂ ਜਿਹੜੇ ਕਰਾ ਕੇ ਗਏ ਬਾਹਰ ਜਾ ਕੇ ਉਹਨਾਂ ਨੂੰ ਕਿੱਦਾਂ ਇੱਕਦਮ ਪਤਾ ਲੱਗਾ ਜੀ ਸਾਨੂੰ ਆਹ ਪ੍ਰੋਬਲਮ ਆ ਗਈ ਹੈ। ਕਿਉਂਕਿ ਇੱਥੋਂ ਦਾ ਡਾਇਗਨੋਸਟਿਕ ਤੇ ਮੈਨੂੰ ਤਾਂ ਥੋੜ੍ਹਾ ਜਿਹਾ ਨਾ ਯਕੀਨ ਜਿਹਾ ਘਟ ਜਾਂਦਾ ਤੁਹਾਡੀਆਂ 2-3 ਕਹਾਣੀਆਂ ਸੁਣ ਕੇ। ਇੱਥੋਂ ਸਾਰਾ ਕੁਝ ਠੀਕ ਆ, ਇੰਡੀਆ ਗਏ ਤਾਂ ਪਤਾ ਲੱਗਾ ਜੀ ਤੁਹਾਨੂੰ ਤਾਂ ਬਾਈਪਾਸ ਸਰਜਰੀ ਕਰਾਉਣੀ ਪੈਣੀ ਹੈ। ਤੇ ਇਹ ਮਤਲਬ ਕਿੱਦਾਂ ਦੀ ਐਨਾਲਿਸਿਸ ਇੱਥੇ ਕਰਦੇ ਆ, ਰੱਬ ਜਾਣੇ। ਪੌਲ ਜੀ ਚਾਹੇ ਮੈਂ ਇਹ ਕਹਾਂਗੀ ਚਾਹੇ ਐਨਾਲਿਸਿਸ ਕਰਕੇ ਚਾਹੇ ਡਾਇਗਨੋਸ ਕਰਕੇ ਸਭ ਕੁਝ ਸਾਰਾ ਠੀਕ ਆਏ ਹੂੰ ਬਟ ਸਟਿਲ ਹਾਂਜੀ ਟੂ ਬੀ ਔਨ ਦਾ ਸੇਫਰ ਸਾਈਡ ਅਗਰ ਅਸੀਂ ਇੰਸ਼ੋਰੈਂਸ ਲੈ ਕੇ ਚੱਲਾਂਗੇ ਆਪਣੇ ਨਾਲ ਐਜ਼ ਅ ਬੈਕਅਪ ਪਲਾਨ ਹੂੰ ਹੂੰ ਤੇ ਉਹਦਾ ਸਾਨੂੰ ਫਾਇਦਾ ਹੀ ਹੋਏਗਾ। ਠੀਕ ਹੈ ਪ੍ਰੀਮੀਅਮ ਪੇ ਕਰਨਾ ਪਏਗਾ ਥੋੜਾ ਬਹੁਤ 200 300 400 ਡਾਲਰ ਸਾਡੇ ਜਾਣਗੇ ਬਟ ਐਟ ਦਾ ਐਂਡ ਸੇਫਟੀ ਸਾਡੇ ਕੋਲ ਹੋਏਗੀ ਸਾਡੇ ਹੱਥ ਵਿੱਚ ਹੋਏਗੀ ਹੂੰ ਕਿਉਂਕਿ ਪੌਲ ਜੀ ਬਿਮਾਰੀ ਹੈ ਜਾਂ ਕੁਝ ਵੀ ਹੈ ਕੋਈ ਦੱਸ ਕੇ ਨਹੀਂ ਆਉਂਦਾ ਜੀ ਨਾ ਜੀ ਨਾ, ਐਨੀ ਟਾਈਮ ਕੈਟਾਸਟ੍ਰੋਫਿਕ ਤੇ ਕਦੇ ਦੱਸ ਨੌਕ ਕੇ ਔਨ ਨਹੀਂ ਦਾ ਆਉਂਦੀ। ਡੋਰ ਆ ਦੇਖ ਲਓ, ਤੁਰਕੀ ਸੀਰੀਆ ਸਾਰਾ ਤਬਾਹ ਹੋ ਗਿਆ। ਬਿਲਕੁਲ ਹਾਂਜੀ ਬਿਲਡਿੰਗਾਂ ਐ ਡਿੱਗੀਆਂ ਨੇ ਜਿਵੇਂ ਮਤਲਬ ਕਾਗਜ਼ ਦੇ ਖਿਡੌਣੇ ਹੁੰਦੇ, ਏਦਾਂ ਠਾ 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 ਕਰੇ ਟੁੱਟੀਆਂ ਨੇ। ਤਾਂ ਪੌਲ ਹੈਰਾਨੀ ਜੀ ਹੈ ਕਿ 20,000 ਪੀਪਲ ਹਾਂ 20,000 ਪੀਪਲ ਆਰ ਡੈਡ ਔਰ ਜਿਹੜਾ ਔਨ ਦਾ ਟੌਪ ਜਿਨ੍ਹਾਂ ਨੂੰ ਜਿਹੜੇ ਇੰਜਰਡ ਹੋਏ ਆ ਉਹ ਡਿਫਰੈਂਟ ਨੰਬਰ ਹੈਗੇ ਆ ਜੀ ਜੀ, ਕਿੰਨੇ 20,000 ਅਫਸੋਸ ਦੀ ਬੰਦਾ ਗੱਲ ਆ। ਮਤਲਬ ਥੋੜਾ ਦਿਲ ਭਰ ਆਉਂਦਾ ਦੇਖ ਕੇ ਕਿ ਯਾਰ ਬੰਦੇ ਬੈਠੇ ਬਿਠਾਈ ਘਰ 'ਚ ਬੈਠੇ ਕਹਿੰਦੇ ਮੈਂ ਤਾਂ ਗੱਡੀ ਚਲਾਉਣੀ ਨਹੀਂ, ਮੈਨੂੰ ਕਿਹੜਾ ਐਕਸੀਡੈਂਟ ਦਾ ਡਰ ਆ, ਆਹ ਡਰ ਆ। ਹਾਂਜੀ ਠੀਕ ਹੈ ਨਾ ਜੀ। ਬਿਲਕੁਲ ਕਦੋਂ ਬਿਲਕੁਲ ਜਦੋਂ ਹਾਂਜੀ ਲਿਖੀ ਹੈ ਨਾ ਜੀ, ਉਹਨੂੰ ਟਾਲ ਨਹੀਂ ਕੋਈ ਸਕਦਾ। ਪਰ ਇੰਨੀ ਗੱਲ ਜ਼ਰੂਰ ਹੈ ਕਿ ਤੁਸੀਂ ਹਮੇਸ਼ਾ ਉਹਦੇ ਅਗੇਂਸਟ ਪ੍ਰੋਟੈਕਸ਼ਨ ਲੈ ਸਕਦੇ ਹੋ। ਆਪਣੇ ਵਾਸਤੇ ਨਹੀਂ ਪ੍ਰੋਟੈਕਸ਼ਨ, ਆਪ ਤੇ ਜੇ ਜਾਣਾ ਤਾਂ ਭਾਈ ਤੁਹਾਨੂੰ ਰੋਕਣਾ ਨਹੀਂ ਕਿਸੇ ਨੇ, ਇਹ ਤਾਂ ਹੋਣਾ ਹੀ ਹੋਣਾ ਕੰਮ। ਕਦੋਂ ਹੋ ਜਾਣਾ ਪੌਲ ਜੀ ਰੱਬ ਜਾਣੇ। ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਔਰ ਮੇਰਾ ਬੇਟਾ ਲਾਸਟ ਈਅਰ ਅਸੀਂ ਆਸਟ੍ਰੇਲੀਆ ਟ੍ਰਿਪ ਤੇ ਜੀ ਗਏ ਸੀ ਜੀ 2 ਮਹੀਨੇ ਵਾਸਤੇ ਬਟ ਅਸੀਂ ਆਪਣੀ ਇੰਸ਼ੋਰੈਂਸ ਲੈ ਕੇ ਗਏ ਸੀ ਹੁਣ ਉੱਥੇ ਜਾ ਕੇ ਮੇਰੇ ਬੇਟੇ ਨੂੰ ਬੁਖਾਰ ਹੋ ਗਿਆ ਬਹੁਤ ਜ਼ਿਆਦਾ ਜੀ ਸਾਰੇ ਸਫਰ ਕੀਤੇ ਇਟਸ ਨਾਟ ਲਾਈਕ ਮੇਰਾ ਬੇਟਾ ਮੈਂ ਵੀ ਸਫਰ ਜੀ ਕੀਤੀ ਸੀ ਬਟ ਲੇਕਿਨ ਠੀਕ ਹੈ ਛੋਟੀ ਮੋਟੀ ਦਵਾਈਆਂ ਐਂਟੀਬਾਇਓਟਿਕ ਵਗੈਰਾ ਸਾਨੂੰ ਲੈਣੀ ਪਈ ਆ ਜੀ ਤੇ ਉਹਦਾ ਇਹਨਾਂ ਫਰਕ ਨਹੀਂ ਪਿਆ ਬਟ ਕੁਝ ਵੀ ਹੋ ਸਕਦਾ ਸੀ ਪੌਲ ਜੀ ਦੈਟਸ ਨਾਈਸ ਕਿ ਅਸੀਂ ਸੇਫਲੀ ਵਾਪਸ ਆਏ ਸਭ ਕੁਝ ਠੀਕ ਹੋਇਆ ਬੁਖਾਰ ਤੇ ਚਲੋ ਅਸੀਂ ਕਹਿ ਦਿੰਦੇ ਕਿ ਥੋੜਾ ਸਾ ਮੇਬੀ ਚੇਂਜ ਆਫ ਮਤਲਬ ਇੱਕ ਕੰਟਰੀ ਤੋਂ ਦੂਜੀ ਕੰਟਰੀ ਵਿੱਚ ਅਸੀਂ ਜਾਂਦੇ ਚੇਂਜ ਆਫ ਵੈਦਰ ਹੋ ਗਿਆ ਚੇਂਜ ਆਫ ਹਾਂਜੀ ਵਾਟਰ ਹੋ ਗਿਆ
ਥੋੜੀ ਹਾਂਜੀ ਹਰ ਚੀਜ਼ਾਂ ਦਾ ਐਟਮੋਸਫੇਅਰ ਹੋ ਗਿਆ, ਇਨਵਾਇਰਨਮੈਂਟ ਹੋ ਗਿਆ, ਇਨ ਚੀਜ਼ਾਂ ਦਾ ਫਰਕ ਪੈਂਦਾ। ਮੇਬੀ ਬਾਡੀ ਨੂੰ ਕੋਪ ਅਪ ਕਰਨ ਲਈ ਟਾਈਮ ਲੱਗਿਆ, ਜੀ। ਬਟ ਹਾਂਜੀ ਇਹ ਜਿਹੜੀ ਇਟ ਕੁਡ ਬੀ ਇੰਸ਼ੋਰੈਂਸ ਐਨੀ। ਹੁੰਦੀ ਹੈ, ਇਹ ਪਲੇਨ ਮਿਸ ਹੋ ਜੇ ਜਾਂ ਲੱਗੇਜ ਗਵਾਚੇ ਉਹਨੂੰ ਵੀ ਕਵਰ ਕੁਵਰ ਕਰਦੀ ਹੈ ਕਿ? ਹਾਂਜੀ ਹਾਂਜੀ ਪੌਲ ਜੀ, ਕਰਦੇ ਹੈ ਇਹਨਾਂ ਨੂੰ ਵੀ ਉਹ ਟਰੈਵਲ ਅੱਛਾ। ਇੰਸ਼ੋਰੈਂਸ। ਮੋਸਟਲੀ ਕੀ ਹੁੰਦਾ ਹੈ ਕਿ ਜੈਸੇ ਅਗਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਤੁਸੀਂ ਅਗਰ ਆਪਣੀ ਟਿਕਟ ਆਪਣੀ ਕ੍ਰੈਡਿਟ ਕਾਰਡ ਵਿੱਚ ਬਾਏ ਕਰਦੇ ਹੋ, ਕ੍ਰੈਡਿਟ ਕਾਰਡ ਦੇ ਥਰੂ, ਹੂੰ। ਤੇ ਉਸ ਵਿੱਚ ਅਗਰ ਤੁਸੀਂ ਉਹਨਾਂ ਤੋਂ ਤੁਸੀਂ ਪੁੱਛੋਗੇ ਆਪਣੀ ਕ੍ਰੈਡਿਟ ਕਾਰਡ ਕੰਪਨੀਆਂ ਤੋਂ ਕਿ ਤੁਸੀਂ ਮੈਨੂੰ ਦੱਸੋ ਕਿ ਅਗਰ ਅਸੀਂ ਟਿਕਟ ਬਾਏ ਕਰਾਂਗੇ ਤੇ ਸਾਨੂੰ ਕੀ ਐਡਵਾਂਟੇਜ ਮਿਲੇਗਾ, ਬੈਨੀਫਿਟ ਕੀ ਮਿਲੇਗਾ। ਤੇ ਇਹ ਬੇਸਿਕ ਚੀਜ਼ਾਂ ਜਿਹੜੀ ਹੁੰਦੀ ਹੈ ਕਿ ਜੈਸੇ ਅਗਰ ਪਲੇਨ ਮਿਸ ਹੋ ਜਾਏ ਜਾਂ ਫਲਾਈਟ ਕੈਂਸਲ ਹੋ ਜਾਏ ਜੀ ਜਾਂ ਫਿਰ ਤੁਹਾਡਾ ਲਗੇਜ ਅਗਰ ਗਵਾਚ ਜਾਏ ਤਾਂ ਇਹ ਜੀ। ਬੇਸਿਕ ਚੀਜ਼ਾਂ ਉਸ ਵਿੱਚ ਵੀ ਕਵਰ ਹੁੰਦੀਆਂ ਹੈ। ਅੱਛਾ, ਪਰ ਇਹ ਹਾਂਜੀ ਬਟ ਇਹ ਚਲੋ ਹੁੰਦਾ ਟਿਕਟ ਪਰਚੇਜ਼ ਕਰਨ ਵਾਲੇ ਕ੍ਰੈਡਿਟ ਕਾਰਡ ਦੇ ਵਿੱਚ ਤੇ ਹੋ ਗਈਆਂ, ਪਰ ਜਿਹੜੀ ਇੰਸ਼ੋਰੈਂਸ ਇਹ ਤੁਹਾਡੇ ਤੋਂ ਲੈਣੀ ਆ ਉਹਦੇ ਵਿੱਚ ਨਹੀਂ ਹੁੰਦੀਆਂ। ਟਰੈਵਲ ਇੰਸ਼ੋਰੈਂਸ ਵਿੱਚ ਵੀ ਹੁੰਦੀ ਹੈ ਪੌਲ ਜੀ। ਅੱਛਾ ਅੱਛਾ ਅੱਛਾ, ਪਰ ਇੱਕੋ ਕਿੱਕ ਇਨ ਕਰੂਗੀ, ਜਿਹੜੀ ਮਰਜ਼ੀ ਯੂਜ਼ ਕਰ ਲਓ। ਹਾਂਜੀ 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 ਅੱਛਾ, ਇਦਾਂ ਵੀ ਕਦੇ ਹਾਂਜੀ ਅਸੀਂ ਹੋਇਆ ਦੋਨੋਂ ਦਾ ਕਿ ਮੰਨ ਲਓ ਕਿ ਮੈਂ ਕਿਸੇ ਟਰੈਵਲ ਇੰਸ਼ੋਰੈਂਸ ਪਾਲਿਸੀ ਤੇ ਕਲੇਮ ਕੀਤਾ ਫੋਰ ਐਗਜ਼ਾਮਪਲ, ਠੀਕ ਹਾਂਜੀ ਹੈ, ਮੰਨ ਲਓ ਮੈਂ ਅੱਜ ਤੋਂ 5 ਸਾਲ ਪਹਿਲਾਂ ਗਿਆ ਸੀ, ਮੇਰਾ ਲਗੇਜ ਗਵਾਚ ਗਿਆ, ਮੈਂ ਕਲੇਮ ਕੀਤਾ ਇੰਸ਼ੋਰੈਂਸ ਕੰਪਨੀ ਕੋਲੋਂ, ਉਹਨਾਂ ਨੇ ਮੈਨੂੰ ਜ਼ਿਆਦਾ ਪੈਸੇ ਦੇ ਦਿੱਤੇ ਜੋ ਵੀ ਸੀਗਾ ਲਿਮਟ ਵਗੈਰਾ, ਤੇ ਉਸ ਤੋਂ ਬਾਅਦ ਕੀ ਉਹ ਮੇਰੇ ਰੈਕਡ ਤੇ ਬਾਕੀ ਕੰਪਨੀਆਂ ਵੀ ਦੇਖਦੀਆਂ ਭਈ ਅਗਲੀ ਵਾਰੀ ਜਦੋਂ ਇਹਨੂੰ ਦੇਣੀ ਆ ਪਾਲਿਸੀ ਦਾ ਇਹਦਾ ਪ੍ਰੀਮੀਅਮ ਇਨਕਰੀਜ਼ ਕਰਕੇ ਦੇਣਾ ਜਿਵੇਂ ਬਾਕੀ ਪਾਲਿਸੀਆਂ 'ਚ ਹੋ ਜਾਂਦਾ? ਨਹੀਂ ਪੌਲ ਪਤਾ ਜੀ, ਤੁਹਾਨੂੰ, ਮੈਂ ਐਸ ਫਸਾ ਪਰ ਲਿਆ ਮਾਈ ਤੁਹਾਨੂੰ। ਅੰਡਰਸਟੈਂਡਿੰਗ, ਨਹੀਂ ਨਹੀਂ ਨਹੀਂ, ਅਗਰ ਮੇਰੀ ਅੰਡਰਸਟੈਂਡਿੰਗ ਹੈ ਪੌਲ ਜੀ, ਜੀ ਮੈਨੂੰ ਲੱਗਦਾ ਵੈਸੇ ਇਹ ਚੀਜ਼ਾਂ ਨਹੀਂ ਇਨਕਲੂਡ ਹੁੰਦੀਆਂ ਕਿਉਂ, ਬਿਕੋਜ਼ ਦੀਜ਼ ਆਰ ਦਾ ਮਾਈਨਰ ਥਿੰਗਸ। ਅੱਛਾ, ਤੇ ਹੁੰਦਾ ਨਾ ਜੇ ਤੁਹਾਡੀ ਮੇਰੀ ਕਾਰ ਟੱਕਰ ਅੰਡਰਸਟੈਂਡ ਮਾਰਦੇ ਤੁਹਾਡਾ ਕਲੇਮ ਵੱਧ ਜਾਂਦਾ, ਤੁਹਾਡਾ ਇੰਸ਼ੋਰੈਂਸ ਪਾਲਿਸੀ ਵੱਧ ਜਾਂਦੀ। दैट इज अ डिफरेंट थिंग पॉल जी, बट लेकिन ਅੱਛਾ जैसे अगर ਇਹ ਲਗੇਜ ਗਵਾਇਆ ਸਾਡੀ ਆਪਣੀ ਪ੍ਰੋਬਲਮ ਨਹੀਂ ਹੈ, ਸਾਡੀ ਆਪਣੀ ਗਲਤੀ ਨਾਲ ਨਹੀਂ ਹੋਇਆ, ਰਾਈਟ। ਹੂੰ। ਤੇ ਮੈਨੂੰ ਲੱਗਦਾ ਦੀਸ ਥਿੰਗ ਕਿਉਂਕਿ ਸਾਡਾ ਮੇਨ ਫੋਕਸ ਹੁੰਦਾ ਹੈ ਕਿ ਬਈ ਅਸੀਂ ਕਵਰੇਜ ਦੇਣੀ ਹੈ ਕਿ ਅਗਰ ਇਨ ਕੇਸ ਕੁਝ ਪ੍ਰੋਬਲਮ ਆ ਗਈ ਬਿਮਾਰੀ ਕਰਕੇ ਜਾਂ ਬੰਦਾ ਬੈਡ ਰਿਡਨ ਹੋ ਗਿਆ ਫॉर फ्यू ਡੇਜ਼ ਆਈ ਵੁੱਡ ਸੇ, ਜੀ ਤੇ ਹਾਂਜੀ ਕੁਝ ਵੀ ਹੋ ਮੇਨ ਗਿਆ ਜੀ, ਸਾਡਾ ਤੁਸੀਂ ਹੁੰਦਾ ਹੈ ਫਲਾਈਟ ਫੜਨੀ ਆ ਕੁਝ ਵੀ। ਸਵੇਰੇ, ਅੱਜ 2 ਘੰਟੇ ਪਹਿਲਾਂ ਤੁਹਾਡੀ ਤਬੀਅਤ ਸਡਨਲੀ ਖਰਾਬ ਹੋ ਗਈ। ਮੈਂ ਹਾਂਜੀ ਉਹੀ ਆਪਣੇ ਰਾਈਟ ਵਰਡਸ ਨਾ ਐਕਚੁਅਲੀ ਮੈਂ ਪਿਕ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਕਿ ਰਾਈਟ ਵਰਡਸ ਮੈਂ ਪਿਕ ਐਂਡ ਕਰਕੇ ਆਪਣਾ ਇੱਥੇ ਜੀ ਅਪਲਾਈ ਕਰਾਂ ਕਿ ਬਟ ਅਕੋਰਡਿੰਗ ਟੂ ਮੀ ਦਿਸ ਇਜ਼ ਜੈਸੇ ਲਗੇਜ ਗਵਾਚਣਾ ਨਾ ਇਹ ਸਭ ਬਹੁਤ ਬੇਸਿਕ ਚੀਜ਼ਾਂ ਹੈਗੀਆਂ। ਜੀ ਹਾਂਜੀ ਤੇ ਮੇਨ ਸਾਡਾ ਤੇ ਕੰਸਰਨ ਹੁੰਦਾ ਕਿ ਅਸੀਂ ਟਰੈਵਲ ਇੰਸ਼ੋਰੈਂਸ ਕਿਉਂ ਲਿੱਤੀ ਹੈ ਕਿ ਅਗਰ ਉੱਥੇ ਕੁਝ ਹੋ ਗਿਆ ਤੇ ਸਾਨੂੰ ਜਿੰਨਾ ਵੀ ਹਸਪੀਟਲਾਈਜੇਸ਼ਨ ਹੈ ਜਾਂ ਵਾਪਿਸ ਆਉਣ ਦਾ ਖਰਚਾ ਵੀ ਹੋ ਗਿਆ ਉਹ ਸਾਡਾ ਕਵਰ ਹੋ ਜਾਂਦਾ ਉਸ ਵਿੱਚ। ਹਾਂਜੀ ਹਾਂਜੀ। ਤੇ ਅਗਰ ਵੈਸੇ ਲਾਈਕ ਮੈਂ ਜੈਸੇ ਕਿਹਾ ਕਿ ਮੇਰੀ ਅੰਡਰਸਟੈਂਡਿੰਗ ਵਿੱਚ ਇਹ ਬੇਸਿਕ ਚੀਜ਼ਾਂ ਇੰਨੀ ਮਾਇਨੇ ਨਹੀਂ ਰੱਖਦੀਆਂ, ਹੂੰ। ਬਟ ਅਗਰ ਸਟਿਲ ਅਗਰ ਇਹ ਰਿਕਾਰਡ ਵਿੱਚ ਸ਼ੋ ਵੀ ਹੁੰਦਾ ਹੋਏਗਾ ਤੇ ਮੇਬੀ ਆਫਟਰ ਸਮ ਟਾਈਮ ਇਹਨੂੰ ਵਾਈਂਡ ਅਪ ਕਰ ਦਿੱਤਾ ਜਾਂਦਾ ਹੈ। ਅੱਛਾ ਚਲੋ ਕੋਈ ਗੱਲ ਨਹੀਂ, ਇਸ ਤੁਹਾਨੂੰ ਇੱਕ ਨਵਾਂ ਨਜ਼ਰੀਆ ਦੇਤਾ, ਸ਼ਾਇਦ ਤੁਸੀਂ ਇਹਨੂੰ ਹੋਰ ਜ਼ਿਆਦਾ ਪੜਤਾਲ ਕਰੋਗੇ। ਇਦਾਂ ਹੀ ਅਸੀਂ ਸਿੱਖਦੇ ਹਾਂ ਨਾ ਜੀ, ਜਦੋਂ ਸਾਨੂੰ ਕੋਈ ਸਵਾਲ ਪੁੱਛਦਾ ਹੈ ਜੇ ਨਹੀਂ ਪਤਾ ਲੱਗਦਾ ਤੇ ਅਸੀਂ ਉਹਨੂੰ ਹੋਰ ਡੀਪ ਡਿਗ ਕਰਦੇ ਹਾਂ, ਆਪਣੇ ਬਿਲਕੁਲ ਸੀਨੀਅਰਸ ਬਿਲਕੁਲ ਨੂੰ ਪੁੱਛਦੇ ਹਾਂ ਜਾਂ ਜਿਹੜੇ ਕੰਪਨੀਆਂ ਇੰਸ਼ੋਰੈਂਸ ਪਾਲਿਸੀਜ਼ ਦਿੰਦੀਆਂ ਨੇ ਉਹਨਾਂ ਨੂੰ ਅਸੀਂ ਪੁੱਛਦੇ ਹਾਂ ਭਾਈ ਆਹ ਸਾਨੂੰ ਕੁਐਸਚਨ ਆਇਆ ਇਹਦਾ ਕੀ ਆਨਸਰ ਹੈਗਾ, ਕਿਉਂਕਿ ਹਰ ਇੱਕ ਚੀਜ਼ ਤੁਹਾਡੇ ਜੀਵਨ ਕਾਲ ਦੇ ਵਿੱਚ ਤੁਹਾਡੇ ਥਰੂ ਲੰਘ ਕੇ ਗਈ ਹੋਏ ਇਹ ਕੋਈ ਜ਼ਰੂਰੀ ਨਹੀਂ। ਹੁਣ ਮੈਨੂੰ ਪਿੱਛੇ ਜੇ ਕਿਸੇ ਨੇ ਫਸਾ ਲਿਆ, ਕਿਉਂਕਿ ਮੈਂ ਰੈਂਟਿੰਗ ਇੰਨੀ ਕਰਦਾ ਨਹੀਂ ਗਾ, ਲੀਜ਼ਿੰਗ 'ਚ ਨਹੀਂ ਮੈਂ ਜਾਂਦਾ ਇੰਨਾ ਜ਼ਿਆਦਾ, ਮੈਨੂੰ ਉਹ ਕਹਿੰਦੇ ਕਿ ਜੀ ਅਸੀਂ ਸਾਰਿਆਂ ਨੂੰ ਪੁੱਛਿਆ ਤੇ 90% ਏਜੰਟਸ ਨੂੰ ਇਹਦੇ ਬਾਰੇ ਨੌਲੇਜ ਨਹੀਂ ਗੀ। ਤੇ ਮੈਂ ਕਿਹਾ ਕੀ ਗੱਲ ਸੀ? ਕਹਿੰਦਾ ਜੀ ਜਦੋਂ ਤੁਸੀਂ ਲੀਜ਼ ਤੇ ਜਾਂਦੇ ਹੋ, ਜੋ ਸਾਲ ਬਾਅਦ ਲੀਜ਼ ਤੁਹਾਡੀ ਖਤਮ ਹੋ ਜਾਂਦੀ ਹੈ, ਜਿਹੜੀ ਟੈਨੈਂਸੀ ਹੈਗੀ ਆ ਉਹ ਮੰਥ ਟੂ ਮੰਥ ਚਲੀ ਜਾਂਦੀ। ਮੈਂ ਠੀਕ ਆ। ਹਾਂਜੀ ਉਹ ਕਹਿੰਦੇ ਜੀ ਮੈਨੂੰ ਇਹ ਪਤਾ ਲੱਗਾ ਕਿ ਜਦੋਂ ਟੈਨੈਂਸੀ ਮੰਥ ਟੂ ਮੰਥ ਚਲੀ ਜਾਂਦੀ ਹੈ ਤੁਸੀਂ ਲਾਸਟ ਮੰਥ ਡਿਪੋਜ਼ਿਟ ਨਹੀਂ ਮੰਗ ਸਕਦੇ। ਤੇ ਅੱਛਾ ਜੀ ਮੈਂ ਉਸ ਗੱਲ 'ਚ ਆਪ ਉਲਝ ਗਿਆ, ਹਾਲਾਂਕਿ ਮੈਨੂੰ ਦੇਖੋ 2007 ਤੋਂ ਪ੍ਰੈਕਟਿਸ ਕਰਦਾ ਰੀਅਲ ਸਟੇਟ ਦੇ ਵਿੱਚ, ਪਰ ਲੀਜ਼ਿੰਗ ਬਹੁਤ ਘੱਟ ਹਾਂਜੀ ਕੀਤੀ ਹੈ ਤੇ ਨਾ ਹੀ ਕਦੇ ਇਹੋ ਜਿਹਾ ਮੁੱਦਾ ਕਦੇ ਸਾਹਮਣੇ ਆਇਆ, ਕਿਉਂਕਿ ਇਹਨਾਂ ਦੇ ਜਿਹੜੇ ਕਿਰਾਏਦਾਰ ਸੀਗੇ ਉਹਨਾਂ ਦੇ ਲੀਜ਼ ਮੁੱਕ ਗਈ, ਉਹ ਹਲੇ ਵੀ ਕੰਟੀਨਿਊ ਕਰਦੇ ਆ।
ਇਹਨਾਂ ਨੇ ਇਹਨੂੰ ਕਿਹਾ ਵੀ ਤੇਰਾ ਡਿਪੋਜ਼ਿਟ ਤਾਂ ਮੈਂ ਦਿੱਤਾ ਨਹੀਂਗਾ, ਵੀ ਜਿਹੜਾ ਲਾਸਟ ਮੰਥ ਡਿਪੋਜ਼ਿਟ ਸੀ ਯੂਜ਼ ਕਰ ਲਿਆ ਉਹ ਇਸ ਮਹੀਨੇ, ਤੇ ਮੈਨੂੰ ਹੁਣ ਤੂੰ ਡਿਪੋਜ਼ਿਟ ਦੇ। ਤੇ ਉਹਦੇ ਏਜੰਟ ਦੀ ਕਾਲ ਇਹਨਾਂ ਨੂੰ ਆ ਗਈ ਵੀ ਤੂੰ ਮੇਰੇ ਟੈਨੈਂਟ ਕਲਾਇੰਟ ਕੋਲੋਂ ਡਿਪੋਜ਼ਿਟ ਮੰਗ ਹੀ ਨਹੀਂ ਸਕਦਾ, ਕਿਉਂਕਿ ਉਹਨੂੰ ਟੈਨੈਂਸੀ ਮੰਥ ਟੂ ਮੰਥ ਹੋ ਗਈ ਹੈ। ਮੈਂ ਉਹਨੂੰ ਕਿਹਾ ਯਾਰ ਹੋ ਸਕਦਾ ਕਿ ਮੰਥ ਦੀ ਟੈਨੈਂਸੀ ਹੈ, ਤੁਸੀਂ ਨਾ ਮੰਗ ਸਕਦੇ ਹੋ। ਪਰ ਮੈਂ ਆ ਕੇ ਫਿਰ ਥੋੜ੍ਹੀ ਜਿਹੀ ਡਿਗਿੰਗ ਕੀਤੀ ਤੇ ਪਤਾ ਲੱਗਾ ਕਿ ਭਾਵੇਂ ਮੰਥਲੀ ਹੋਏ, ਵੀਕਲੀ ਹੋਏ, ਬਾਈ ਵੀਕਲੀ ਹੋਏ, ਲਾਸਟ ਪੀਰੀਅਡ ਦੀ ਜਿਹੜੀ ਰੈਂਟਲ ਡਿਪੋਜ਼ਿਟ ਹੈ ਲੈਂਡਲੋਰਡ ਲੀਗਲੀ ਆਸਕ ਮਤਲਬ ਮੰਗ ਸਕਦਾ। ਇਹ ਨਹੀਂ ਹੈ ਕਿ ਮੈਂ ਹੁਣ ਮੰਥ ਟੂ ਮੰਥ ਚਲਾ ਗਿਆ ਤੇ ਮੈਂ ਡਿਪੋਜ਼ਿਟ ਲਾਸਟ ਮੰਥ ਡਿਪੋਜ਼ਿਟ ਨਹੀਂ ਦੇਣਾ। ਯੂ ਹੈਵ ਟੂ ਗਿਵ ਦਾ ਲਾਸਟ ਮੰਥ ਡਿਪੋਜ਼ਿਟ, ਕਿਉਂਕਿ ਤੁਹਾਨੂੰ ਖਾਲੀ ਕਰਨ ਤੋਂ ਪਹਿਲਾਂ ਫਿਰ ਵੀ 60 ਡੇਜ਼ ਦਾ ਨੋਟਿਸ ਦੇਣਾ ਪੈਣਾ। ਠੀਕ ਹੈ ਜੀ। ਉਹ ਜਿਹੜਾ 60 ਡੇਜ਼ ਅੱਜ ਨੋਟਿਸ ਦਿੱਤਾ ਮੈਂ ਨਹੀਂ ਰੱਖਦਾ, ਨੋਟਿਸ 1 ਤਰੀਕ ਨੂੰ ਜਾਣਾ ਜਦੋਂ ਤੁਸੀਂ ਕਿਰਾਇਆ ਦਿੰਦੇ ਹੋ। ਸੋ ਇੱਕ ਪਹਿਲਾ ਇਹ ਮਹੀਨਾ ਗਿਆ, ਦੂਜਾ ਜਿਹੜਾ ਮਹੀਨਾ ਉਹਦੇ ਰੈਂਟ ਦੇ ਵਿੱਚ ਉਹ ਲਾਸਟ ਮੰਥ ਰੈਂਟ ਐਡਜਸਟ ਹੋਣਾ। ਜੇ ਤੁਸੀਂ ਵੀਕਲੀ ਪੇ ਕਰਦੇ ਹੋ ਰੈਂਟ ਤੇ ਤੁਸੀਂ 28 ਦਿਨ ਦਾ ਨੋਟਿਸ ਦੇਣਾ, ਇਹ ਉਸ ਵੇਲੇ ਲਾਸਟ ਵੀਕ ਦੇ ਵਿੱਚ ਕਾਊਂਟ ਹੋਣਾ ਹੈ ਡਿਪੋਜ਼ਿਟ। ਸੋ ਡਿਪੋਜ਼ਿਟ ਦੇਣਾ ਹੀ ਦੇਣਾ ਰਿਗਾਰਡਲੈਸ ਤੁਹਾਡੀ ਟੈਨੈਂਸੀ ਦੀ ਜਿਹੜੀ ਪੇਮੈਂਟ ਫ੍ਰੀਕੁਐਂਸੀ ਹੈ ਉਹ ਕੁਝ ਵੀ ਹੋਵੇ। ਹੁਣ ਨਹੀਂ ਸੀ ਪਤਾ, ਸੋ ਨਹੀਂ ਸੀ ਪਤਾ, ਹੁਣ ਪੜ੍ਹਿਆ ਤੇ ਅਕਲ ਆ ਗਈ। ਕਿਸੇ ਨੇ ਪੁੱਛਿਆ ਸਾਨੂੰ ਅਕਲ ਆ ਗਈ। ਸੋ ਅਸੀਂ ਜੇ ਕਹੀਏ ਕਿ ਮੈਂ ਸਾਰੀ ਇੱਕ ਚੀਜ਼ ਜਾਣਦਾ, ਇਹ ਬੜੀ ਮਤਲਬ ਓਵਰ ਸਟੇਟਮੈਂਟ ਹੋਊਗੀ ਸਾਡੀ ਆਪਣੀ ਕੈਪੇਬਿਲਿਟੀਜ਼ ਦੀ। ਨਹੀਂ ਪਤਾ, ਨਹੀਂ ਪਤਾ, ਸੋ ਕੀ ਕਰ ਸਕਦੇ। ਠੀਕ ਹੈ ਨਾ ਜੀ। ਨਹੀਂ ਹਾਂਜੀ ਪੌਲ ਜੀ, ਬਿਲਕੁਲ ਸਹੀ ਗੱਲ ਹੈ। ਨਹੀਂ ਪਤਾ ਤੇ ਨਹੀਂ ਪਤਾ। ਨਹੀਂ ਪੌਲ ਜੀ, ਸਟਿਲ ਅਗਰ ਮੈਂ ਕਵਾਂਗੀ ਜਿਹੜੇ ਸਾਡੇ ਸੀਨੀਅਰਸ ਹੈਗੇ ਆ ਜੀ, ਤੇ ਅਗਰ ਕੁਛ ਐਸਾ ਕੁਐਸਚਨ ਆਉਂਦਾ ਜੋ ਆਊਟ ਆਫ ਮਾਈ ਨੌਲੇਜ ਹੈਗਾ ਜਾਂ ਫਿਰ ਮੈਂ ਜਿਸ ਵਿੱਚ ਸ਼ਿਓਰ ਨਹੀਂ ਹੈਗੀ, ਮੈਨੂੰ ਲੱਗਦਾ ਮੈਨੂੰ ਆਨਸਰ ਪਤਾ ਹੈ ਬਟ ਆਈ ਐਮ ਨਾਟ 100% ਸ਼ਿਓਰ, ਤੇ ਅਸੀਂ ਆਪਣੇ ਸੀਨੀਅਰਸ ਨੂੰ ਉਸੇ ਵਕਤ ਫੋਨ ਕਰਕੇ ਪੁੱਛ ਲੈਂਦੇ ਆ ਕਿ ਵੀ ਮੈਨੂੰ ਇਸ ਤੇ ਗਾਈਡ ਕਰੋ, ਅਕੋਰਡਿੰਗ ਟੂ ਮੀ ਦਿਸ ਸ਼ੁੱਡ ਬੀ ਡਨ, ਬਟ ਮੈਂ ਸਟਿਲ ਡਾਊਟਫੁਲ ਹਾਂ, ਕਿਆ ਤੁਸੀਂ ਮੈਨੂੰ ਗਾਈਡ ਕਰ ਸਕਦੇ ਹੋ? ਐਂਡ ਦੇ ਆਲਵੇਜ਼ ਗਾਈਡ ਅਸ। ਉਹ ਇਹੀ ਕਹਿੰਦੇ ਕਿ ਤੁਸੀਂ ਹਾਂਜੀ, ਤੇ ਉਹ ਇਹੀ ਕਹਿੰਦੇ ਕਿ ਫਾਲਸ ਸਟੇਟਮੈਂਟ ਤੁਸੀਂ ਕਦੀ ਵੀ ਨਹੀਂ ਦੇਣੀ ਕਿਸੇ ਨੂੰ, ਬਿਕੋਜ਼ ਤੁਹਾਨੂੰ ਨਹੀਂ ਪਤਾ ਕਿ ਕਦ ਉਹ ਸਾਨੂੰ ਬੈਕ ਹਿੱਟ ਕਰ ਜਾਏਗੀ। 100%. It is better to be honest and say, you know what, I'm sorry, I will find it out for you. Simple, easy exit ਹੈ ਜੀ, ਕਿਉਂਕਿ ਤਜਰਬੇ ਦੇ ਨਾਲ ਹੀ ਚੀਜ਼ਾਂ ਆਉਂਦੀਆਂ। ਮੈਂ ਕਹਿੰਦਾ ਤੁਸੀਂ 50 ਸਾਲ ਵੀ ਪ੍ਰੈਕਟਿਸ ਕਰ ਲਓ ਨਾ ਇਸ ਫੀਲਡ 'ਚ, ਫਿਰ ਵੀ ਤੁਹਾਨੂੰ ਲੱਗੂਗਾ ਕਿ ਯਾਰ ਕੋਈ ਚੀਜ਼ ਮੈਨੂੰ ਨਹੀਂ ਪਤਾ। ਦੈਟਸ ਓਕੇ, ਦੈਟਸ ਨਾਰਮਲ। ਅਸੀਂ ਇਵੋਲਵ ਹੁੰਦੇ ਰਹਿੰਦੇ ਹਾਂ ਐਜ਼ ਲੌਂਗ ਐਜ਼ ਵੀ ਆਰ ਇਨ ਦਾ ਫੀਲਡ। ਤੇ ਠੀਕ ਹੈ ਜੀ। RRSP ਤੁਹਾਡੀ ਆ ਗਈ 1 ਮਾਰਚ 11:59 ਤੇ। ਜੇ ਤੁਸੀਂ ਕਮਲ ਜੀ ਨੂੰ ਰਾਤੀ ਤੰਗ ਨਹੀਂ ਕਰਨਾ ਤਾਂ ਕਿਧਰੇ 11:30 ਵਜੇ ਫੋਨ ਨਾ ਕਰਨ ਲੱਗ ਜਿਓ, ਇਹਨਾਂ ਨੇ ਨਹੀਂ ਤੁਹਾਡੇ ਪੈਸੇ ਲੈਣੇ, ਆਪਣੇ ਅਕਾਊਂਟ 'ਚ ਲੌਗਇਨ ਕਰਿਓ। ਤਾਂ ਹੀ ਅਸੀਂ ਇਹਨਾਂ ਨੂੰ ਯਾਦ ਦਿਲਾ ਰਹੇ ਹਾਂ। ਅੱਜ 11 ਤਰੀਕ ਹੋ ਗਈ ਹੈ, ਸਟਿਲ 17 ਡੇਜ਼ ਲੈਫਟ ਹੈ। ਕੁਛ ਵੀ ਹੈਲਪ ਚਾਹੀਦੀ ਹੈ, ਪਲੀਜ਼ ਰੀਚ ਆਊਟ ਟੂ ਮੀ ਐਟ 6477721481। ਦੇਖੋ ਜੀ, ਗੱਲ ਇਹ ਹੈ ਕਮਲ ਜੀ ਕਿ ਜੇ ਸਾਰੇ ਬੰਦੇ ਟਾਈਮ ਸਿਰ ਕੰਮ ਕਰਨ ਲੱਗ ਜਾਣ ਤੇ ਉਹ ਦਿਲ ਵਾਲੇ ਦੁਲਹਨੀਆਂ ਲੈ ਜਾਏਂਗੇ ਦੇ ਵਿੱਚ ਉਹ ਜਿਹੜੀ ਹੀਰੋਇਨ ਆ ਉਹ ਟ੍ਰੇਨ ਨੂੰ ਭੱਜ ਕੇ ਨਾ ਫੜਦੇ। ਪੌਲ ਜੀ ਕਈ ਵਾਰ ਠੀਕ ਹੈ ਅਸੀਂ ਮੰਨਦੇ ਆ ਕਿ ਪਿਕਚਰਾਂ ਰੀਅਲਿਸਟਿਕ ਚੀਜ਼ਾਂ ਤੇ ਵੀ ਲਾਈਕ ਉਹ ਨਹੀਂ ਹੁੰਦੀਆਂ, ਫ੍ਰਿਕਸ਼ਨ ਨਹੀਂ ਹੁੰਦਾ, ਬਟ ਰੀਅਲਿਸਟਿਕ ਚੀਜ਼ਾਂ ਤੇ ਵੀ ਹੁੰਦੀ ਹੈ। ਬਟ ਮੈਂ ਕਹਾਂਗੀ ਜੋ ਹਰ ਚੀਜ਼ ਉਸ ਵਿੱਚ ਹੁੰਦੀ ਹੈ ਉਹਨੂੰ ਵੀ ਤੋੜ ਮੋੜ ਕੇ ਉਹ ਪ੍ਰੈਜ਼ੈਂਟ ਕਰਦੇ ਆ ਤਾਂ ਕਿ ਉਹ ਇੰਟਰਸਟਿੰਗ ਉਹ ਇਦਾਂ ਟ੍ਰੇਨ ਸਲੋ ਕਰ ਦਿੱਤੇ ਉਹਨੇ, ਪਰ ਅਕਸਰ ਹੀ ਫਿਲਮਾਂ 'ਚ ਟ੍ਰੇਨਾਂ ਤੋਂ, ਕਾਰਾਂ ਤੋਂ, ਹਵਾਈ ਜਹਾਜ਼ਾਂ ਤੋਂ ਬੰਦੇ ਪੈਦਲ ਜਾਂ ਸਾਈਕਲਾਂ ਜਾ ਤੇ ਚੱਲ ਜਾਂਦੇ। ਹਾਂਜੀ, ਤੇ ਉਹ ਵੀ ਬਗੈਰ ਇੰਸ਼ੋਰੈਂਸ ਪਾਲਿਸੀ ਲਿੱਤੇ। ਹਾਂਜੀ ਪੌਲ ਜੀ 3 ਇਡੀਅਟ ਮੂਵੀ ਨਹੀਂ ਹੈਗੀ, 3 ਇਡੀਅਟ ਵਿੱਚ ਵੀ ਅਸੀਂ ਦੇਖਿਆ ਸੀ, ਔਰ ਜਿਹੜਾ ਆਰ ਮਾਧਵਨ ਹੁੰਦਾ ਹੈ ਉਹ ਪਲੇਨ ਵਿੱਚ ਹਾਰਟ ਅਟੈਕ ਦਾ ਬਹਾਨਾ ਕਰਦਾ ਹੈ, ਹਾਂਜੀ, ਫਿਰ ਉਸੇ ਵਕਤ ਇੱਕਦਮ ਪਲੇਨ ਰੁਕਵਾਉਂਦਾ ਹੈ। ਤੇ ਅਗਰ ਮਤਲਬ ਅਸੀਂ ਤਾਂ ਇਹ ਕਵਾਂਗੇ ਕਿ ਡੋਂਟ ਕੰਸੀਡਰ ਆਲ ਉਹ ਥੀਸ ਕੰਮ ਨਾ ਕਰਿਓ, ਤੁਸੀਂ ਫਸ ਜਾਓਗੇ, ਤੁਹਾਨੂੰ ਚਾਰਜ ਪੈ ਜਾਣਾ ਡਿਲੇ ਪਲੇਨ ਕਰਾਉਣ ਦਾ ਤੇ ਉਹ ਫਿਰ ਤੁਹਾਨੂੰ ਸੱਚੀ ਮੁੱਚੀ ਹਾਰਟ ਅਟੈਕ ਹੋ ਜਾਣਾ।
ਜਿੰਨਾ ਤੁਹਾਡੇ ਕੋ ਤੇ ਖਰਚਾ। ਚਾਰजेस ਪਾ ਦਿੱਤੇ ਜਾਣਗੇ, ਪੈਨਲਟੀ ਪਾ ਦਿੱਤੀ ਜਾਏਗੀ, ਜੋ ਬੀਅਰ ਕਰਨੀ ਔਖੀ ਹੋ ਜਾਏਗੀ। ਬਿਲਕੁਲ ਸਹੀ ਗੱਲ ਹੈ ਜੀ। ਤੋ ਇਹ ਇੱਕ ਗੱਲਾਂ ਇਦਾਂ ਨੇ। ਤੇ ਇੱਕ ਜਿਹੜੀ ਗੱਲ ਇਹ ਆ ਕਿ ਜਿਹੜੇ ਬੰਦੇ ਰਿਸਕੀ ਲਾਈਨ 'ਚ ਹੈਗੇ ਆ, ਉਹਨਾਂ ਦੀ ਇੰਸ਼ੋਰੈਂਸ ਡਿਫਰੈਂਟ ਹੁੰਦੀ ਲਾਈਫ ਇੰਸ਼ੋਰੈਂਸ ਦੀ, ਉਹਨਾਂ ਦੇ ਕੋਈ ਪ੍ਰੀਮੀਅਮ ਵਗੈਰਾ ਵੱਧ ਜਾਂਦੇ ਆ। ਹਾਂਜੀ ਪੌਲ ਜੀ, ਮੈਂ ਇਸ ਬਾਰੇ ਦੱਸਦੀ ਹਾਂ ਤੁਹਾਨੂੰ। ਤਾਂ ਯੂਜੂਲੀ ਕੀ ਹੁੰਦਾ ਹੈ ਕਿ ਜਦ ਅਸੀਂ ਆਪਣੇ ਕਲਾਇੰਟ ਦੀ ਇਨਫੋਰਮੇਸ਼ਨ, ਜਿਹੜਾ ਜੀ। ਸਾਡਾ ਇੱਕ ਇਨਫੋਰਮੇਸ਼ਨ ਸਿਸਟਮ ਹੈਗਾ, ਕੈਲਕੂਲੇਟਰ ਤੁਸੀਂ ਕਿਹਾ ਅਸੀਂ ਕਵਾਂਗੇ, ਜਦ ਜੀ। ਅਸੀਂ ਉਸ ਵਿੱਚ ਆਪਣੇ ਕਲਾਇੰਟ ਦੀ ਇਨਫੋਰਮੇਸ਼ਨ ਪਾਉਂਦੇ ਆ, ਉਸ ਵਿੱਚ ਕਾਫੀ ਤਰ੍ਹਾਂ ਦੇ ਕੁਐਸਚਨਸ ਹੁੰਦੇ ਆ। ਹੂੰ। ਜੈਸੇ ਕਿ ਹੁਣ ਲਾਈਫ ਇੰਸ਼ੋਰੈਂਸ ਵਾਸਤੇ ਮੈਂ ਕਵਾਂਗੀ, ਉਹ ਪੁੱਛਦੇ ਆ ਚਾਹੇ ਛੋਟਾ ਬੱਚਾ ਹੀ ਕਿਉਂ ਨਹੀਂ ਹੈਗਾ, ਕਿ ਸਮੋਕਰ ਔਰ ਨਾਨ ਸਮੋਕਰ। ਜੀ। ਹੁਣ ਕੀ ਹੁੰਦਾ, ਅਗਰ ਸਮੋਕਰ ਹੈ ਤੇ ਡੈਫੀਨੇਟਲੀ ਕੀ ਉਹਦੀ ਇੰਸ਼ੋਰੈਂਸ ਵੱਧ ਜਾਏਗੀ, ਪ੍ਰੀਮੀਅਮ ਵੱਧ ਜਾਏਗਾ। ਜੀ। ਅਗਰ ਨਾਨ ਸਮੋਕਰ ਹੈ ਤੇ ਇੰਸ਼ੋਰੈਂਸ ਉਹ ਘੱਟ ਆਉਂਦੀ, ਪ੍ਰੀਮੀਅਮ ਘੱਟ ਆਉਂਦਾ ਹੈ। ਮਤਲਬ ਇਹ ਹੈ ਕਿ ਜੇ ਤੁਸੀਂ ਖਤਰੋਂ ਕੇ ਖਿਲਾੜੀ ਹੋ ਤਾਂ ਤੁਹਾਨੂੰ ਪ੍ਰੀਮੀਅਮ ਜ਼ਿਆਦਾ ਦੇਣਾ ਪੈਣਾ। ਜੇ ਤੁਸੀਂ ਬੰਜੀ ਖਤਰੋਂ ਜੰਪਿੰਗ ਕੇ ਕਰਦੇ ਹੋ ਖਿਲਾੜੀ। ਜਾਂ ਮਾਊਂਟਨ ਹਾਂਜੀ ਐਵਰੇਸਟ ਤੇ ਚੜ੍ਹਨ ਦੀ ਇੱਛਾ ਰੱਖਦੇ ਹੋ, ਤੁਹਾਡਾ ਪ੍ਰੀਮੀਅਮ ਜਿਹੜਾ ਵਧਣਾ ਹੀ ਵਧਣਾ। ਬਿਲਕੁਲ ਪੌਲ ਜੀ, ਇੰਟਰਸਟ ਵੀ ਇੱਕ ਆਪਸ਼ਨ ਹੁੰਦੀ, ਉਸ ਵਿੱਚ ਲਿਖਿਆ ਹੁੰਦਾ ਹੈ ਕਿ ਤੁਹਾਡੀ ਇੰਟਰਸਟ, ਤੁਹਾਡੀ ਹੌਬੀਜ਼ ਕੀ ਕੀ ਹੈਗੀ ਆ। ਅੱਛਾ। ਹਾਂਜੀ, ਜਦ ਅਸੀਂ ਆਪਣੇ ਇੰਸ਼ੋਰੈਂਸ ਕੈਲਕੂਲੇਟ ਕਰਦੇ ਹਾਂ ਕਲਾਇੰਟ ਲਈ, ਤੇ ਅਗਰ ਜੇ ਉਸ ਮੈਂ ਵਿੱਚ ਹੁਣ ਐਸੇ ਅੱਜ ਕੱਲ੍ਹ ਫਲਾਈਟ ਦੀ ਹੌਬੀ ਰੱਖਦਾ, ਪਰ ਮੈਂ ਡੈਸਕਟਾਪ ਤੇ ਚਲਾਉਣਾ, ਮੇਰੇ ਤੇ ਇੰਸ਼ੋਰੈਂਸ ਨਹੀਂ ਨਾ ਵਧਣ ਲੱਗੇ। ਨਹੀਂ ਮੈਂ ਤੇ ਨਹੀਂ ਇੱਥੇ ਪੌਲ ਬੈਠਾ। ਜੀ, ਇਹ ਠੀਕ ਹੈ। ਅਗਰ ਇੰਸ਼ੋਰੈਂਸ ਇਸ ਤਰ੍ਹਾਂ ਵਧਣ ਲੱਗੀ ਤਾਂ ਸਾਰੇ ਗੇਮ ਖੇਲਣਾ ਛੋੜ ਦੇਣਗੇ ਜੀ। ਜॉयस्टिक ਦੀ ਬਜਾਏ ਸੈਡ ਸਟਿਕ ਆ ਜਾਏਗੀ ਹੱਥ ਵਿੱਚ। ਕਿਉਂਕਿ ਉਹ ਮੈਂ ਦੱਸਦਾ ਚੱਕਰ ਕੀ ਹੈ। ਉਹ ਹੈ ਕਿ ਜਦੋਂ ਤੁਸੀਂ ਕਿਸੇ ਹਾਈ ਐਕਸ਼ਨ ਗੇਮ 'ਚ ਵੜਦੇ ਹੋ ਤੇ ਤੁਹਾਡੀ ਬਾਡੀ ਜਿਹੜੀ ਆ ਉਹ ਉਦਾਂ ਹੀ ਐਕਟ ਕਰਦੀ ਹੈ ਜਿਵੇਂ ਤੁਸੀਂ ਐਕਚੁਅਲੀ ਰਿਐਲਿਟੀ 'ਚ ਉੱਡੇ ਜਾਂਦੇ ਹੋ ਸਕਦਾ ਕਿਸੇ ਹਾਂਜੀ ਦਿਨ ਤੁਹਾਡੀ ਹਾਂਜੀ, ਪਾਲਿਸੀਆਂ ਕਵਰ ਕਰਨ ਲੱਗ ਜਾਣ। ਹੁਣ ਜੇ ਅਸੀਂ ਹੋ ਸਕਦਾ। ਹਾਈ ਐਡਰੇਨਲਿਨ ਤੁਹਾਡੀ ਬਾਡੀ 'ਚ ਪੰਪ ਕਰ ਰਹੇ ਆ, ਮੈਂ ਪਲੇਨ ਉਡਾ ਰਿਹਾ, ਮੈਨੂੰ ਸਟ੍ਰੈਸ ਹੈ ਕਿ ਕ੍ਰੈਸ਼ ਨਾ ਹੋ ਜੇ, ਉਹ ਸਟ੍ਰੈਸ ਨਾਲ ਮੇਰੀ ਬਾਡੀ 'ਚ ਕਿਤੇ ਨਾ ਕਿਤੇ ਚੇਂਜ ਹੋ ਰਿਹਾ ਹਾਂਜੀ ਹਾਂਜੀ ਹੈ ਨਾ। ਹਾਂਜੀ ਤੇ ਹੋ ਸਕਦਾ ਕਿ ਹਾਂਜੀ ਮੈਨੂੰ ਕੋਈ ਹਾਰਟ ਅਟੈਕ ਹੀ ਇੰਡਿਊਸ ਹੋ ਜੇ ਆਪਣੇ ਉਸ ਹਰਕਤ ਦੇ ਨਾਲ, ਕੁਝ ਵੀ ਹੋ ਸਕਦਾ। ਉਹ ਜਿਵੇਂ ਉਹ ਸੀਆਈਡੀ ਕਹਿੰਦਾ, ਹਾਂਜੀ। ਕੁਝ ਵੀ ਹੋ ਸਕਤਾ ਹੈ, ਕੁਝ ਵੀ ਹੋ ਸਕਤਾ ਹੈ, ਕੁਝ ਵੀ ਹੋ ਸਕਤਾ ਨਹੀਂ ਨਹੀਂ ਪੌਲ ਜੀ, ਥਿੰਗਸ ਆਰ ਚੇਂਜਿੰਗ ਔਨ ਡੇਲੀ ਬੇਸਿਸ। ਹੈ। ਜੀ। ਕਿ ਤੇ ਅਗਰ ਸੋ ਫਾਰ ਤੇ ਅਸੀਂ ਐਸਾ ਕੁਝ ਦੇਖਿਆ ਨਹੀਂ ਅਜੇ ਤੱਕ, ਬਟ ਅਗਰ ਐਸੀ ਚੀਜ਼ਾਂ ਹੈਗੀਆਂ ਜੈਸੇ ਤੁਸੀਂ ਐਕਸਪਲੇਨ ਕਰ ਰਹੇ ਹੋ ਕਿ ਗੇਮ ਖੇਲਣ ਨਾਲ ਐਸਾ ਕੁਝ ਹੋ ਸਕਦਾ ਹੈ, ਤੇ ਬਿਲਕੁਲ ਹੋ ਡੈਫੀਨੇਟਲੀ ਸਕਦਾ। ਮੇ ਬੀ in the future we will see that thing also added into ਉਹ the ਰਹਿਣ ਦੋ, options. ਰੱਬ ਦਾ ਭਲਾ, ਨਾ ਹੀ ਇਹਨ ਐਪੀਸੋਡ ਨੂੰ ਕੋਈ ਦੇਖੇ ਚੰਗਾ ਰਹੂਗਾ। ਅਸੀਂ ਛੋਟੀ ਜਿਹੀ ਬ੍ਰੇਕ ਲੈ ਕੇ ਮੁੜ ਕੇ ਵਾਪਸ ਆਉਂਦੇ ਹਾਂ। ਹਾਂਜੀ Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. Are you looking for reliable immigration services? If yes, contact Sukhi Paul at 647-296-4575 or office phone number 905-790-8877. They are located at 219-220 at 7956 Torban Road. It's right at the intersection of Torban Road and Steeles Avenue West. Contact them for all kind of visa services. Are you the breadwinner for your family? Have you ever considered if something were to happen to you, what would happen to your wife, to your children, to your parents? If not, this is the time to call Kamaljeet Bhola at 647-772-1481. She is an amazing insurance advisor working with Beyond Care Insurance Solutions in Brampton, Ontario. Find out what best you can do your family while you can. Do not put this thing off till tomorrow. This could be very, very critical for your family's future.
Are you thinking of a career change or adding another one to your portfolio? Well, you are thinking right. Call Sarabjit Luddar at 416-879-3039 from Beyond Care Insurance Solutions. She also deals in life, long-term travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you thinking to sell your home and are concerned about depreciating values? Don't be. You are in safe hands with Paul Chima. Call me at 647-333-2273. I ensure safety of your home with electronic lock boxes. Nobody can enter your house without permission from our brokerage, and we provide full detail if needed at any point in time. Once again, Paul Chima, 647-333-2273. Better call Paul and get moving. Do you want to shop right without burning your pockets? If yes, please visit Monisha Discount Warehouse at 377 Burnhamthorpe Road, East Mississauga, Ontario. They are the best. They have all kind of Indian, Pakistani and other local stuff that you can buy at literally throwaway prices. Contact them at 905-361-0773. Monisha Discount Warehouse. D.P. Jain is a well-known name in the fields of accounting. You can contact him today at his cell number 416-305-0080 or his office number 905-790-9327. Once you start working with him, you will never want to leave him. He is 5-star professional. Call him today. D.P. Jain Professional Corporation. PC24 RETV is heard over so many different channels. If you want to promote your business for free, call me at 647-333-2273. You can also send your artwork to contact@paulchima.com. We are here to be partners in your business success. 647-333-2273. PC24 RETV ਵਿੱਚ ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਹੋਸਟ ਪਾਲ ਚੀਮਾ। ਸਾਡੇ ਨਾਲ ਗੱਲਬਾਤ ਕਰ ਰਹੇ ਨੇ ਕਮਲਜੀਤ ਭੋਲਾ ਜੀ। ਗੁਰਲੀਨ ਜੀ ਸਾਡਾ ਮੈਸੇਜ ਨਹੀਂ ਪਿਕ ਕਰ ਰਹੇ ਤੇ ਹੁਣ ਪਤਾ ਨਹੀਂ ਉਹਨੇ ਆਉਣਾ ਕਿ ਨਹੀਂ ਆਉਣਾ। ਕੋਈ ਗੱਲ ਨਹੀਂ, ਅਸੀਂ ਇੱਥੇ ਆਪਣੀ ਗੱਡੀ ਇੱਦਾਂ ਹੀ ਭਜਾਈ ਜਾਣੀ ਹੈ ਕੱਚੀ ਰੋਡ ਦੇ ਉੱਤੇ। ਕੈਨੇਡਾ ਨੇ 1,50,000 ਜੌਬ ਐਡ ਕੀਤੇ ਹੈ ਜਨਵਰੀ 'ਚ। ਤੁਹਾਡੇ ਲਈ ਤਾਂ ਬੜੀ ਵਧੀਆ ਖਬਰ ਹੈ ਕਮਲ ਜੀ, ਕਿਉਂਕਿ ਜਿੰਨੀਆਂ ਜੌਬਾਂ ਉਨੀਆਂ ਪਾਲਿਸੀਆਂ। Paul ji, what about the recession then? ਪਤਾ ਨਹੀਂ, ਉਹ ਰਿਸੈਸ਼ਨ ਤੇ ਤਾਂ ਆਪੋਜ਼ਿਟ ਚੱਲ ਰਿਹਾ ਸਾਰਾ ਟ੍ਰੈਂਡ। 1,50,000 ਜੌਬਾਂ ਜਿਹੜੀਆਂ ਐਡ ਹੋਈਆਂ। ਮਾਰਕੀਟ ਜਿਹੜੀ ਲੇਬਰ ਮਾਰਕੀਟ ਹੈ ਹਾਲੇ ਵੀ ਟਾਈਟ ਚੱਲ ਰਹੀ ਹੈ। ਕਹਿੰਦੇ ਆ ਕਿ ਪੈਂਡੈਮਿਕ ਤੋਂ ਬਾਅਦ, ਜਦੋਂ ਪੈਂਡੈਮਿਕ ਸ਼ੁਰੂ ਹੋਇਆ ਉਦੋਂ ਤੋਂ ਲੈ ਕੇ ਹੁਣ ਤੱਕ ਕੋਈ 8 ਲੱਖ ਜੌਬਸ ਐਡ ਕੀਤੀਆਂ ਨੇ ਕੈਨੇਡਾ ਨੇ। 8 ਲੱਖ ਦਾ ਮਤਲਬ ਹੈ ਕਿ ਗੁਰਲੀਨ ਜੀ ਨੇ ਪੈਸੇ ਬਣਾਉਣੇ ਆ ਤੇ ਤੁਹਾਡੇ ਵਰਗੇ ਇੰਸ਼ੋਰੈਂਸ ਵਾਲਿਆਂ ਨੇ ਪੈਸੇ ਬਣਾਉਣੇ ਆ। ਮਾਤੜ ਤੇ ਇਦਾਂ ਹੀ ਘੁੰਮੀ ਜਾਂਦੇ ਬਗੈਰ ਕਿਸੇ ਗੱਲ ਦੇ। बट पॉल जी, हुने मैं जैसे रिसेंटली सुनिया सी कि Amazon हो गया, गूगल हो गया, इन्होंने काफी ले ऑफ किए हैं। काफी एक्चुअली लार्ज नंबर ऑफ देयर एम्प्लॉयज दे लेड ऑफ। ਅੱਛਾ हाँ जी, ਮੈਨੂੰ ਲੱਗਿਆ ਕਿ ਗੁਰਲੀਨ ਜੀ ਜੁਆਇਨ ਕੀਤਾ 1 ਸਕਿੰਟ ਵਾਸਤੇ ਤੇ ਮੁੜ ਕੇ ਉਹਨਾਂ ਦਾ ਕੈਮਰਾ ਫਿਰ ਆਫ ਹੋ ਗਿਆ। ਅੱਛਾ, ਇੱਥੇ ਨੇ, हाँ ਕੋਈ जी, ਗੱਲ ਨਹੀਂ। ਤੇ ਮੈਂ ਆਪਣਾ ਕਮਲ ਜੀ ਉਹਨਾਂ ਨੂੰ ਸਟੇਜ ਤੇ ਤੁਹਾਡੇ ਨਾਲ ਲੈ ਕੇ ਆਉਣਾ ਤੇ ਡਰਿਓ ਨਾ। हाँ जी। ਬੜੇ ਚੰਗੇ ਇਨਸਾਨ ਆ, ਚੰਗੀਆਂ ਗੱਲਾਂ ਕਰਦੇ ਆ ਤੇ ਸ਼ਾਇਦ ਇਹਨਾਂ ਨੂੰ नो ਆਪਾਂ वरीज ਇੰਸ਼ੋਰੈਂਸ पॉल। ਪਾਲਿਸੀ ਅੱਜ ਵੇਚਦੇ ਕੋਈ ਨਾ ਕੋਈ।
ਠੀਕ ਹੈ ਜੀ। ਇਹ ਵੀ ਸਫ਼ਰ ਬੜਾ ਕਰਦੇ ਰਹਿੰਦੇ ਆ। ਵੈਲਕਮ ਗੁਰਲੀਨ, ਹਾਊ ਆਰ ਯੂ? I'm doing very well, Mr. Paul Chima and Miss Kamaljeet Bhola ji. How are you guys? Hi, Gurleen. I'm absolutely fine. How are you doing? Nice meeting you. I thought Same you here, same forgot to here. join. I kept calling you and no message, no reply. So Really, I I think sent you probably I message was on your driving. two phone lines, LinkedIn. Then I called you twice. I just Nee, told nee. Kamal that she probably seems not joining. No, that's not the case. Actually, I was driving. Probably that could be a reason I was avoiding calls at that point. Oh, I But see. ਏਦਾਂ ਕਿਤੇ ਹੋ ਨਹੀਂ ਸਕਦਾ ਤੁਸੀਂ ਮੈਨੂੰ ਇੱਕ ਵਾਰੀ ਸੈਸ਼ਨ ਦੱਸ ਦਿਓ ਤੇ ਮੈਂ ਜੁਆਇਨ ਨਾ ਕਰਾਂ। It's a Okay, pleasure that I'm perfect on ਹੈ। this platform. ਤੁਹਾਡੀ ਜਿਹੜੀ ਲਾਸਟ ਟਾਈਮ ਗੱਲ ਸੀ ਨਾ, ਮੇਰੇ ਕਈ ਬੰਦੇ ਨੇ ਬੜੀ ਪਸੰਦ ਕੀਤੀ ਹੈ। ਇੱਕ ਦੋ ਬੰਦੇ ਨੇ ਤੁਹਾਡੀ ਵੀਡੀਓ ਫੇਵਰਿਟ ਵਿੱਚ ਵੀ ਰੱਖੀ ਕਿ ਜਿਹੜੀ Wow. ਪੀਟੀਈ ਦੀ ਤੁਸੀਂ ਗੱਲ ਕੀਤੀ ਸੀ, ਉਹ ਆਈ ਥਿੰਕ ਕਮਿਊਨਿਟੀ ਇਜ਼ ਟੇਕਿੰਗ ਇਟ ਇਨ ਅ ਵੈਰੀ ਪੋਜ਼ਿਟਿਵ ਵੇ। Wow, that's very good to know. And trust me, ਮੈਨੂੰ ਕਾਫੀ calls ਵੀ ਆਈਆਂ PTE ਦੇ related ਕਿਉਂਕਿ ਸਭ ਦੀਆਂ queries pretty much ਇਹੀ ਰਹੀਆਂ ਨੇ and ਇੱਕ ਤਾਂ ਮੈਨੂੰ I'm not sure if you know the viewer but ਤੁਹਾਡੇ I mean from this platform I think I can't recall the name. So he called and he's like, ਤੁਸੀਂ ਉੱਥੇ, you have just given a brief intro about PTE and I'm pretty much interested in going for it. ਤਾਂ ਮੈਂ ਵੈਰੀ ਉਹਨਾਂ ਨੂੰ ਗੁੱਡ। ਕਿਹਾ ਕਿ so here you go. When you share the updates, results definitely comes. ਫੈਂਟਾਸਟਿਕ। ਜਦੋਂ ਤੁਹਾਡੇ ਕੋਲ ਕਸਟਮਰ ਕਲਾਇੰਟ ਆ ਗਿਆ, ਸਾਈਨ ਅਪ ਕਰ ਗਿਆ, ਸਾਨੂੰ ਕਾਫੀ ਜ਼ਰੂਰ ਪਿਲਾ ਦੇ। Anytime, anytime. Paul Chimaji, you're more than welcome. And Kamaljeet ji, please do join him at coffee. Mere office Sure. anytime. You guys are most welcome. ਪਰਫੈਕਟ ਹੈ ਜੀ। Thank you, Gurleen. ਤੁਸੀਂ ਹੁਣ ਸਾਨੂੰ ਆਵਾਜ਼ਾਂ ਮਾਰਦੇ, ਜਦੋਂ ਅਸੀਂ ਆਉਣਾ ਸ਼ੁਰੂ ਕਰਦੇ ਤਾਂ ਫਿਰ ਤੁਸੀਂ ਕਹਿਣਾ ਯਾਰ ਇਹ ਜਾਂਦੇ ਕਿਉਂ ਨਹੀਂ ਗਏ, ਕਦੋਂ ਜਾਣ ਤੇ ਅਸੀਂ ਕਿਉਂ ਨਹੀਂ, ਹੋਰ that's ਕੰਮ not- ਕਰੀਏ। ਮੀਡੀਆ ਵਾਲਿਆਂ ਨਹੀਂ, ਕੋਲੋਂ ਤੇ ਰੀਅਲ ਸਟੇਟ ਵਾਲਿਆਂ ਕੋਲੋਂ ਤਾਂ ਲੋਕੀ ਕਹਿੰਦੇ ਰੱਬ ਬਚਾਏ। No, that's not me. And trust me, it's a privilege to have you in the office or in-house coffee ਪਿਲਾਉਂਗੀ। At least ਮੇਰੀ ਕੀ ਕਹਿੰਦੇ ਹੁੰਦੇ ਆਫਿਸ ਦੀ ਕਾਫੀ ਦੀ ਵੀ ਤੁਸੀਂ ਪ੍ਰਮੋਸ਼ਨ ਕਰ ਦੇਣੀ ਆ, ਸੋ ਤਾਂ ਉਹਦਾ ਵਿਨ-ਵਿਨ ਹੋਗੀ ਨਾ। ਪਰਫੈਕਟ ਗੱਲ ਹੈ ਜੀ। ਸੋ ਯਾ ਦੈਟਸ ਵੈਰੀ ਇੰਟਰਸਟਿੰਗ ਅਪਡੇਟ ਜਿਹੜੀ ਤੁਸੀਂ ਦਿੱਤੀ ਸੀ, ਕਿਉਂਕਿ ਕੀ ਕਹਿੰਦੇ IRCC ਨੇ ਵੀ ਜੇ ਇਹਨੂੰ ਰਿਕਮੈਂਡ ਕਰ ਲਿਆ ਕਿ ਹਾਂਜੀ ਹੁਣ ਤੁਹਾਨੂੰ ਆਇਲ ਵਾਲੇ ਇੰਨਾ ਸਿਰ ਖਪਾਉਣ ਦੀ ਜ਼ਰੂਰਤ ਨਹੀਂ। ਲੋਕਾਂ ਦੇ ਬਲੱਡ ਪ੍ਰੈਸ਼ਰ ਵਧੇ ਹੋਏ ਆ ਆਇਲਸ ਤੋਂ, ਪਤਾ ਨਹੀਂ ਕਿਉਂ ਇੰਨਾ ਡਰ ਹੈਗਾ ਲੋਕਾਂ ਨੂੰ। ਮੇਰੇ ਆਪਣੇ ਰਿਸ਼ਤੇਦਾਰ ਨੇ 4-5 ਵਾਰ ਦਿੱਤੀ, ਹੁਣ ਤੇ ਵਿਚਾਰਾ ਛੱਡ ਹੀ ਗਿਆ, ਮਜ਼ਾਕ ਹੋ ਗਿਆ ਹੁਣ ਤੇ ਉਹਦੇ ਨਾਲ। ਉਹ ਹੁਣ ਵਿਚਾਰੇ ਆਸਟ੍ਰੇਲੀਆ ਚੱਲੇ ਆ। See, Paul ji, ਜਿਵੇਂ ਆਪਾਂ ਲਾਸਟ ਸੈਸ਼ਨ ਦੇ ਵਿੱਚ ਵੀ ਡਿਸਕਸ ਕੀਤਾ ਸੀ and I would like to repeat myself. Basically, ਇੱਕ ਫੋਬੀਆ ਹੈਗਾ ਆ ਕਿਤੇ ਨਾ ਕਿਤੇ and that has created all this. But other than that, PTE ਦਾ ਜਿਵੇਂ ਮੈਂ ਲਾਸਟ ਟਾਈਮ ਆਪਾਂ ਥੋੜੀ ਜਿਹੀ ਇਹ ਤੇ ਡਿਸਕਸ਼ਨ ਕੀਤੀ ਸੀ। So 58 to 73, anywhere between 58 to 73, if a candidate is able to score, ਔਰ ਦੇਖੋ ਇਹਦੇ ਵਿੱਚ ਬੈਸਟ ਪਾਰਟ ਇਹੀ ਰਹਿੰਦਾ ਹੈ ਕਿ ਕਿਊਮੂਲੇਟਿਵ ਸਕੋਰ ਕੈਲਕੂਲੇਟ ਹੁੰਦਾ ਆ ਔਰ ਕਿਊਮੂਲੇਟਿਵ ਸਕੋਰ ਜਿਹੜਾ ਨਾ ਥੋੜਾ ਜਿਹਾ ਈਜ਼ੀ ਆ ਸਕੋਰ ਕਰਨਾ ਕਿਉਂਕਿ 2 ਮੋਡਿਊਲਸ ਤਾਂ ਪਹਿਲਾਂ ਹੀ ਇਹਨਾਂ ਦੇ ਕੰਬਾਈਨਡ ਹੈਗੇ ਨੇ। ਰੀਡਿੰਗ ਮਾਈ ਬੈਡ ਲਿਸਨਿੰਗ ਐਂਡ ਰਾਈਟਿੰਗ ਇਹਨਾਂ ਨੇ ਕੰਬਾਈਨ ਕੀਤੀ ਹੋਈ ਆ। ਰੀਡਿੰਗ ਐਂਡ ਸਪੀਕਿੰਗ ਦਾ ਸੈਸ਼ਨ ਇੱਕ ਅਲੱਗ-ਅਲੱਗ 2 ਮੋਡਿਊਲਸ ਇਹਨਾਂ ਨੇ ਸਟਰਕਚਰ ਕੀਤੇ ਹੋਏ ਆ। ਸੋ 2 ਆਵਰਸ ਦੇ ਐਗਜ਼ਾਮ ਦੇ ਵਿੱਚ ਕਿਤੇ ਨਾ ਕਿਤੇ 2 ਮੋਡਿਊਲਸ ਕੰਬਾਈਨ ਕਰਨ ਕਰਕੇ there is a plus point ਕਿ ਤੁਹਾਨੂੰ ਸਕੋਰ ਜਿਹੜਾ ਆ ਤੁਸੀਂ ਇੰਪਰੂਵ ਕਰਨ ਦੇ ਚਾਂਸਸ ਬੈਟਰ ਰਹਿੰਦੇ ਨੇ ਕਿਉਂਕਿ ਜਦੋਂ ਸਪੀਕਿੰਗ ਐਂਡ ਰਾਈਟਿੰਗ ਕੰਬਾਈਨ ਹੁੰਦੀ ਆ ਕਿਤੇ ਨਾ ਕਿਤੇ ਕੈਂਡੀਡੇਟ ਨੂੰ ਇਹ ਪਲੱਸ ਪੁਆਇੰਟ ਮਿਲ ਜਾਂਦਾ ਕਿ ਜਿੱਥੇ ਤੁਸੀਂ ਅਲੱਗ-ਅਲੱਗ ਦੋਨੇ ਐਗਜ਼ਾਮ ਔਰ ਮੋਡਿਊਲ ਦਿੰਦੇ there are fair chances ਕਿ ਕਈ ਵਾਰੀ ਤੁਹਾਡਾ ਕਿਊਮੂਲੇਟਿਵ ਸਕੋਰ ਨਹੀਂ ਅੱਛਾ ਬਣਦਾ ਪਰ ਕਈ ਵਾਰੀ ਦੋਨੇ ਐਗਜ਼ਾਮਸ ਨੂੰ ਇਕੱਠੇ ਦੋ ਇੱਕ ਤਾਂ ਟਾਈਮ ਸੇਵ ਹੁੰਦਾ ਕਲਾਇੰਟ ਕੋ ਬਹੁਤ energetic ਹੁੰਦਾ when they go for first module or ਉਹ ਵੀ combined that gives them an upper edge and ਦੂਸਰਾ ਕਿਉਂਕਿ band score 58 to 73 is not that hard to score probably it has one way or the other way given an upper edge to the candidates who were definitely suffering with this part. Yeah, so I think this is a big respite to all those aspirants. ਐਂਡ ਦੂਸਰੀ ਗੱਲ ਇਹ ਹੈ ਕਿ ਕੈਨੇਡਾ ਵੀ ਚਾਹੁੰਦਾ ਹੈ ਕਿ ਸਾਡੇ ਕੋਲ ਇਮੀਗ੍ਰੈਂਟਸ ਹੋਰ ਆਉਣ। ਜੇ ਥੋੜੀ ਜਿਹੀ ਲੀਨੀਅੰਸੀ ਕਰਨਗੇ ਓਨਲੀ ਦੈਨ ਪੀਪਲ ਵੁੱਡ ਬੀ ਏਬਲ ਟੂ ਕਮ ਹੇਅਰ।
the English alone should not be one determining factor. Will this person assimilate into the society or not? There are so many other factors, and people learn language when they work in that environment. So as long as they can understand, they can communicate in whatever way, maybe somewhat better than broken English. So I think over the time, staying 1 to 3 years in Canada, they will pick up. Depends which environment they are working in. What do you think? Well, it's a very good point to mention, and because to see hun, we are discussing about it, ਤਾਂ ਮੈਂ ਇੱਕ program which is based for, it's basically for MPNP, Manitoba Provincial Nominee Program. This is very interesting to know. ਉੱਥੇ ਇੱਕ waiver ਕਿਤੇ ਨਾ ਕਿਤੇ ਮਿਲ ਜਾਂਦਾ ਹੈ depending on ਕਿ ਤੁਹਾਡੇ legal rep ਦੀਆਂ submissions ਕਿਵੇਂ ਦੀਆਂ ਨੇ. So truck drivers, they are able to get a LMIA without IELTS. Yes. That is the only province that accepts you as a temporary foreign worker without IELTS, and that too in trucking profession. Yeah. ਕਿਤੇ ਨਾ ਕਿਤੇ I think Canadian industry ਦੇ ਵਿੱਚ what this is from my track record, mostly applicants ਨੂੰ upper edge ਮਿਲਦਾ ਹੈ ਛੋਟੀਆਂ provinces ਦੇ ਵਿੱਚ. When we talk about Saskatchewan, Winnipeg, Alberta is still booming. BC and Ontario is already saturated, and they ਕਿਤੇ ਨਾ ਕਿਤੇ government ਵੀ ਇਹ ਚਾਹੁੰਦੀ ਹੈ ਕਿ ਜਿਹੜੇ provinces ਹਾਲੇ they are growing, ਜਿਨ੍ਹਾਂ ਦੀ population ਹਾਲੇ ਕਾਫੀ ਘੱਟ ਹੈਗੀ ਹੈ, they are trying to ਜਿਹੜਾ leniency ਵਾਲਾ part ਆ ਉਹਨਾਂ programs ਨੂੰ ਲੈ ਕੇ ਆ, ਨਾ ਕਿ major ਦੋ provinces ਨੂੰ ਲੈ ਕੇ. So ਇੱਕ ਉਸ point ਦੇ ਉੱਤੇ ਜੇ ਅਸੀਂ ਆਈਏ ਤਾਂ still there are few programs that where even if you're not able to score well, there are thin chances. I would not say thick chances. Same goes for Saskatchewan. Saskatchewan, if we talk about international skilled worker with employment offer category, or we hard to fill skill labor category as well, in those categories if your CLB is 4, still you are acceptable. Yeah. I think they were trying to curtail number of people coming into Canada just based on this English proficiency. But now, because they have tasted blood in the term of international education, they are selling it like crazy. Right? It's probably as revenue generating as real estate industry is. I don't think they're going to leave that alone. So they will rather do something that makes some leniency as far as the immigration laws are concerned, and they're going to create a lower benchmark so people can just jump over that hoop and come into Canada. We need them by 2030, without them there won't be any industry. There won't be any industry. Yes, very true, very true. Yeah, 2030 predictions are entire labor force will be new immigrants. We are all immigrants. Canada is promoting diversity and inclusion on a very wider on a wider side, because they understand, yes, there are differences in people which we have to accept. Yeah. Regardless of their color, their language, their characters and their ethics, like whatever I would say the differences are there, they are not considering it at all, as long as they know they can accommodate and they can actually grow as per the required environment. Yeah, they keep doing all those this communities month, that communities month, all these things are going on just to promote diversity, inclusion, and all those things. I think we see a lot of changes now. Like same-sex marriages was a totally new concept, hard for many to swallow, but now they are going through all these things. They are accepting that kind of diversity too. Even in India, this thing is up for debate very soon, or they debate it. Something was going on in India. So we are going to see a very different culture in the coming years. You and me will see that. I am still here for next 50 years.
Soon you will be interviewing them This is the on second your story TV. that my heart starts beating faster, and I keep telling it to slow down because it wants to do all the beats that it has to do during my lifespan as fast as it can. I try to slow it down. If it slows down, then I can spend more time on this beautiful planet. Yeah. Anything else we have for from the immigration front, Gurleen? Uh, See, from your last question itself, I would like to bring a case law. So there was a refugee Yeah. claim that was filed back in, I would not have the exact facts, but this Yeah. is the story that I'm sharing from one of the example that was quoted by you earlier in the question, Hmm. same-sex marriage. So Yeah. this is something that Indian community has definitely accepted it, but Yeah. kite na kite still there are ifs and buts to it. Let me tell you, there was a refugee claim in Montreal and one of my colleague filed it. You won't believe it was accepted on those basis ki we have a fear of persecution, and Mm. that couple had a genuine fear of persecution. Yeah. So basically, because the couple's parents, they were not accepting it, and they actually fled from India because they were definitely having not even a concern, but you know, because jad thode parents, thode family members onu accept nahi kar rahe, chances are fair that there could be an honor killing, something worse could happen, and Canada still accepted that as a ground for a refugee claim. That's very interesting, Gurleen, because there are thousands and thousands of cases where intercaste marriages in India are not tolerated. You spoke about honor killings, and this is what happens there. So I'm just wondering if people will take advantage of this situation and create a drama that okay, I married this person of lower caste or upper caste, and now parents are there to kill them. Please, Canada, give me asylum here. So I don't know if someone will take a cue from this conversation. You may start getting calls for that. uh, Team, but That's very they real. definitely, it happens for real, but when for refugee claimants, I definitely recommend ki, do not try to forge your documents. They are not fools. Absolutely not. Members are not fools sitting. They are lawyers. Matlab, practicing lawyers are the members of RPD. Yeah. So uh, there is no room to fool any member at all. And Yeah. ਤੁਸੀਂ ਆਪਣੀ life and death situation ਦੇ ਵਿੱਚ ਜੇ ਹੈਗੇ ਹੋ, I would suggest go for refugee claim. Other than that, stick to humanitarian and compassionate grounds. And there are 100 more ways. Hmm. When it's a common saying, where there is a will, there is a way. Will ਰੱਖੋਗੇ ਤਾਂ way ਤਾਂ ਖੁਦ by default ਲੱਭੇਗਾ. Absolutely. Absolutely. That's so nice to say that because that's what actually means. And this is age-old saying. It was not defined by Gurleen today. It's an age-old saying. So there is a way. ਸਾਨੂੰ crow ਦੀ story ਸੁਣਾਇਆ ਕਰਦੇ ਸੀਗੇ. That was a very little, analogy of how you should look at those things. ਕਮਲ ਜੀ ਨੇ ਪਤਾ ਨਹੀਂ ਸੁਣੀ ਕਿ ਨਹੀਂ ਸੁਣੀ, ਇਸ ਤਾਂ ਬੜੀ ਸੁਣੀ ਆ। ਉਹ ਸਾਨੂੰ ਤਾਂ ਪੜਾ ਕੇ ਮਾਸਟਰਾਂ ਨੇ ਡੰਡੇ ਮਾਰ ਮਾਰ ਕੇ ਪੌਲ ਜੀ ਸਿਖਾਈ। ਅਸੀਂ ਵੀ ਥਰਸਟੀ ਉਹੀ ਕਰੋ। ਸਟੋਰੀ ਸੁਣ ਕੇ ਵੱਡੇ ਹੋਏ ਆ। ਜਿਸ ਕਰੋ ਨੂੰ ਇੱਕ ਮਾੜਾ ਪੰਛੀ ਗਿਣਿਆ ਜਾਂਦਾ, ਐਕਚੁਅਲੀ that is the most intelligent bird in the birds category. Very intelligent bird. Like it can think, it can devise a solution and act on that. ਬੜੀ ਵਾਰੀ ਪ੍ਰੂਵ ਕਰ ਦਿੱਤਾ ਗਿਆ ਸਾਇੰਟਿਸਟਾਂ ਵੱਲੋਂ। ਸਾਨੂੰ ਅਕਲ ਬਾਰੇ ਸਲਾਹ ਨਹੀਂ ਦਿੱਤੀ, ਪਰ ਪਾਣੀ ਕਿੱਦਾਂ ਭਰਨਾ ਹੈ ਬੱਟੇ ਪਾ ਕੇ ਉਹ ਜ਼ਰੂਰ ਦੱਸ ਦਿੱਤਾ। ਬਟ nobody told us ਕਿ when you throw pebbles in water, pebbles are also going to absorb some of it. So it depends how much water was there in the glass. If it was 2 spoons, it will never come up. Paul ji, don't look at it from the scientific point of view. Logistic work नहीं करते उस चीज ਦੇ ਉੱਤੇ ਆ ਗਏ। ਆਪਣੇ ਕਮਲ ਜੀ ਬੜੇ ਜਾਣੇ ਮਾਨੇ ਜੀ ਇੰਸ਼ੋਰੈਂਸ ਐਡਵਾਈਜ਼ਰ ਨੇ ਇੱਥੇ। तो ਜੇ ਤੁਸੀਂ ਇਹਨਾਂ ਨੂੰ ਕਦੇ ਕਿਸੇ ਨੂੰ ਸੁਪਰਵਾਈਜ਼ਰ ਚਾਹੀਦਾ ਹੋਇਆ ਤੁਹਾਡੇ ਉਹਦੇ ਚ, I don't know if you handle that component or not, no idea.
Yes, I ਇਮੀਗ੍ਰੇਸ਼ਨ do. ਵਾਲੇ super I do. ਕਰਦੇ ਆ ਜੀ visitor ਇਹ ਸੁਪਰ visa. ਵੀਜ਼ਾ? Definitely, definitely. ਉਹ ਅੱਛਾ ਅੱਛਾ। Super visa, they which definitely, Miss Kamaljeet Bhola ji, I will make sure to see mere ਵੱਲੋਂ you will get referrals, and I'll make sure ਕਿ Thank ਮੇਰੇ you clients very ਨੂੰ ਤੁਹਾਡੇ ਬਾਰੇ ਪਤਾ ਹੋਵੇ, because ਹਾਂਜੀ you know we have PC24 ਲਈ we have a very huge respect and everybody ਥੈਂਕ ਯੂ। acknowledges it. So I'll make sure next call for super visa, Kamaljeet, Miss Kamaljeet is being referred. ਕਿਆ ਬਾਤ ਹੈ। ਦੇਖੋ ਕਮਲ ਥੈਂਕ ਜੀ ਯੂ ਮੇਰੇ ਨਾਲ ਹਮੇਸ਼ਾ ਲੜੀ ਜਾਂਦੇ ਆ ਕਿ ਤੇਰੇ ਪ੍ਰੋਗਰਾਮ ਮੈਂ ਫਜ਼ੂਲ ਟਾਈਮ ਵੇਸਟ ਕਰਦੀ ਆ ਕੇ, ਇੱਕ ਵੀ ਮੈਨੂੰ ਕਾਲ ਨਹੀਂ ਆਉਂਦੀ। ਮੈਂ ਉਹਨੂੰ ਕਹਿੰਦਾ ਸਬਰ ਕਰਿਆ ਕਰੋ, ਸਬਰ ਦਾ ਫਲ ਮਿੱਠਾ ਹੁੰਦਾ। ਇਹ ਵੀ ਪੁਰਾਣੀ ਕਹਾਵਤ ਹੈ। ਆਈ ਡਿਡਨਟ ਮੇਕ ਇਟ ਟੁਡੇ। बहुत बहुत मीठा, बहुत मीठा। ਬਹੁਤ ਗੁਰਲੀਨ ਜੀ ਵਿਜ਼ਿਟਰ ਵੀਜ਼ਾ ਹੋ ਗਿਆ ਅਗਰ ਵਿਜ਼ਿਟਰ ਵੀਜ਼ਾ ਦੀ ਇੰਸ਼ੋਰੈਂਸ ਕਿਸੇ ਨੂੰ ਚਾਹੀਦੀ ਹੈ ਔਰ ਕਈ ਵਾਰ ਜੈਸੇ ਨਿਊ ਕਮਰਸ ਹੁੰਦੇ ਹਨ ਮੈਂ ਅਗਰ ਸੋ ਜਾਵਾਂ ਥੋੜੀ ਦੇਰ ਲਈ। ਤੁਹਾਡੀ ਕੰਪਨੀ ਦੇ ਥਰੂ ਕੋਈ ਜੈਸੇ ਨਿਊ ਕਮਰਸ ਆਉਂਦੇ ਹੈ ਉਹਨਾਂ ਨੂੰ ਇਨੀਸ਼ੀਅਲ ਇਨਫੋਰਮੇਸ਼ਨ ਚਾਹੀਦੀ ਹੈ RESP ਦੀ RRSP ਦੀ ਜਾਂ ਕਿਉਂਕਿ ਹੁਣ ਜਦ ਅਸੀਂ ਲੈਂਡ ਕਰਦੇ ਹਾਂ ਡੈਫੀਨੇਟਲੀ ਐਜ਼ ਅ ਨਿਊ ਕਮਰ ਆਲਸੋ ਸੋ ਸਾਡੇ ਕੋਲ ਉਹੀ ਕਾਰਡ ਨਹੀਂ ਅਜੇ ਹੁੰਦਾ ਸੋ ਡਿਊਰਿੰਗ ਦੈਟ ਟਾਈਮ ਵੈਸੇ ਉਹਨਾਂ ਨੂੰ ਫॉर ਦੈਟ ਪੀਰੀਅਡ ਅਗਰ ਉਹਨਾਂ ਨੂੰ ਇੰਸ਼ੋਰੈਂਸ ਚਾਹੀਦੀ ਹੈ ਉਹ ਵੀ ਅਸੀਂ ਪ੍ਰੋਵਾਈਡ ਕਰਾਉਂਦੇ ਹਾਂ Very good. हाँ जी, What I propose to you is, sorry, I'm interfering. Gurleen, you were about to answer Kamal. I think we should, at some point in time, create a seminar, promote it, and then either do it live. We can book a hall, or we can do online Zoom call. Whatever works. I am okay for both those things. We can book a banquet room, and we can invite people, do some refreshments, and give them some knowledge. It's quite doable. If you guys are up for it, I am already up for it. it's definitely a very good proposal and a good way to reach out people. So I'm all in. Fantastic. ਮੰਮੀ ਟੂ ਕਾਲ ਜੀ Okay, perfect. So now let's work out on a schedule. So send me your possible dates, and then we will do it sometimes maybe in the next 7-8 weeks, because we need 4 or ਓਕੇ 5 weeks to promote it. ਐਗਜ਼ੈਕਟਲੀ Right? That is fantastic. So immigration ਦਾ ਜਿਹੜਾ goal ਹੈਗਾ, every we are looking at 500,000 people, Gurleen. Correct. हाँ जी, Paul जी, ਤੁਹਾਡੇ ਕੋਲ facts ਮੇਰੇ ਨਾਲੋਂ ਵੀ ਜ਼ਿਆਦਾ straight ਨੇ. So this is very true. As of now, ਜੋ latest target ਉਹਨਾਂ ਨੇ ਸ਼ੌਨ ਫਰੇਜ਼ਰ ਦੀ ਅਨਾਉਂਸਮੈਂਟ ਆਮ ਪ੍ਰੀ ਸ਼ੋਰ ਆਪਾਂ ਸਭ ਨੇ ਸੁਣੀ ਹੋਏਗੀ ਸੋ 500,000 ਤਾਂ ਟਾਰਗੇਟ ਉਹ ਆ ਜਿਹੜਾ ਔਨ ਪੇਪਰ ਆ ਆਈ ਐਮ ਸ਼ੋਰ ਇਟਸ ਆਲਵੇਜ਼ ਅਬਵ ਐਂਡ ਬਿਯੋਂਡ ਕਿਉਂਕਿ ਦੇਖੋ ਜਿਹੜੇ ਰਿਫਿਊਜੀ ਕਲੇਮਸ ਹੁੰਦੇ ਨੇ ਜਾਂ ਹਿਊਮੈਨਿਟੇਰੀਅਨ ਦੀਆਂ ਐਪਲੀਕੇਸ਼ਨਸ ਹੁੰਦੀਆਂ ਨੇ ਦੋਜ਼ ਆਰ ਬੇਸਡ ਔਨ ਦ ਸਰਕਮਸਟੈਂਸਸ ਤਾਂ ਲੈਟ ਮੀ ਐਡ ਸਮਥਿੰਗ ਟੂ ਇਟ ਸੋ ਰੌਕਸਟਨ ਰੋਡ ਜਿਹੜੀ ਕਿਊਬੈਕ ਦਾ ਇਟਸ ਨਾਟ ਅ ਇੱਕ ਥਰਡ ਸੇਫ ਕੰਟਰੀ ਅਗਰੀਮੈਂਟ ਆ US ਐਂਡ ਕੈਨੇਡਾ ਦੇ ਵਿੱਚ which says ਕਿ ਜਿਹੜੇ asylum seekers ਆ ਜਿੱਥੇ land ਹੁੰਦੇ ਨੇ if they land in US so third safe country states ਕਿ ਵੀ they have to file a refugee claim in United States if not Okay. ਜੇ ਤੁਸੀਂ let's say ਕਿ ਜੇ ਤੁਸੀਂ asylum ਉਥੇ for some reason ਨਹੀਂ seek ਕੀਤੀ then you do not have a right to come to Canada and try to seek asylum here so ਉਸ ਕੇਸ ਦੇ ਵਿੱਚ ਕੀ ਹੁੰਦਾ ਆ ਕਿ you have a waiver if ਤੁਸੀਂ port of entry ਤੁਹਾਡੀ ਜਿਹੜੀ ਆ it's not if it's not authorized meaning ਜਿਵੇਂ ਕੋਈ ਵਿੰਜ਼ਰ ਦੇ ਬਾਰਡਰ ਤੋਂ ਐਂਟਰ ਹੋਇਆ that is a authorized but Okay. ਜਿਹੜੀ ਰੌਕਸਟਨ ਰੋਡ Quebec ਦੀ ਆਈ I think it was in news few days ago so US ਜਿਹੜੇ because most of the mayors of United States they don't want to keep refugee claimants ਉਹ asylum seekers ਨੂੰ ਉਹ ਕੀ ਕਹਿੰਦੇ ਆ ਜੀ ਅਸੀਂ ਤੁਹਾਨੂੰ free bus ticket ਦਿੰਨੇ ਆ ਤੁਸੀਂ bus ਲਓ and ਤੁਸੀਂ ਕੈਨੇਡਾ ਪਹੁੰਚ ਜਾਓ so but ਅੱਛਾ। Canada we are so welcoming ਉਹ asylum seekers ਨੂੰ ਵੀ they once they are here ਉਹਨਾਂ ਨੂੰ ਵੀ opportunity ਦਿੱਤੀ ਜਾਂਦੀ ਹੈ to seek asylum because ਇਹਨਾਂ ਦੇ circumstances ਬਹੁਤ genuine ਹੁੰਦੇ ਨੇ so ਜਿਹੜਾ ਟਾਰਗੇਟ ਦੀ ਆਪਾਂ ਗੱਲ ਕਰ ਰਹੇ ਹਾਂ 500,000 ਦੀ it is always on paper On paper. ਹਮੇਸ਼ਾ yes it could be Yeah. more than that and it is always more than that to be honest. Interesting, very interesting. I'm looking at 2019 a news item here, which was in CBC.
saying how thousands of asylum seekers have turned Roxham Road into de facto border crossing, which is an unauthorized border crossing. About Yes. 50,000 individuals. So it may be more now because this is 2019 news. It's Yes. Roxham, Roxham. Gee, my bad. There's, I said something else. Roxham no, is no, Roxham. definitely That's fine. Roxham ਦਾ ਨਾਮ ਤਾਂ ਇੰਨਾ ਜ਼ਿਆਦਾ ਨਿਊਜ਼ 'ਚ ਰਿਹਾ ਆ from past few years because Yeah, ਦੇਖੋ ਇੱਕ ਚੀਜ਼ ਦੀ ਐਡਵਾਂਟੇਜ ਇਸ ਤੋਂ what we are trying to ਮੇਰਾ ਮੈਸੇਜ ਇਹ ਆ ਕਿ ਦੇਖੋ ਕੈਨੇਡਾ ਇੰਨੀ ਵੈਲਕਮਿੰਗ ਆ although they know ਕਿ ਸਾਡੇ ਆ third safe country agreement was and is still in place from 2004 onwards yeah. that pretty much says ਕਿ ਦੇਖੋ ਜੇ ਤੁਸੀਂ authorized land border ਦੇ through air border ਦੇ through ਕੋਈ asylum seeker states ਤੋਂ Canada ਆਉਂਦਾ ਆ he or she cannot file a refugee claim he or she cannot seek asylum but ਫਿਰ ਵੀ ਉਹ ਇੱਕ waiver ਦਾ ਫਾਇਦਾ ਖੁਦ government ਹੀ ਦੇ ਰਹੀ ਹੈ Very good. and nobody else is doing something about it matlab it was in news it was ਇੱਕ point ਤੇ ਆ ਕੇ ਕੀ ਹੈ ਕਿ ਵੋਟ ਬੈਂਕ ਦੇ ਰਹੀ ਹੈ government ਨੂੰ so that is the plus Absolutely. point ਮੈਂ ਇਹੀ ਗੱਲ ਕਹਿਣ ਲੱਗਾ ਸੀਗਾ ਜਿਹੜੀ ਤੁਸੀਂ ਕਰ ਦਿੱਤੀ ਕਿ ਟਰੂਡੋ ਸਾਹਿਬ ਨੂੰ ਵੋਟਾਂ ਚਾਹੀਦੀਆਂ ਕਿਉਂਕਿ ਜਿਹੜੇ ਬੰਦੇ ਇੱਥੇ 4-5 ਸਾਲ ਤੋਂ ਰਹਿ ਰਹੇ ਉਹ ਤਾਂ ਕਹਿੰਦੇ ਅਸੀਂ ਵੋਟ ਨਹੀਂ ਪਾਣੀ ਤੇ ਵਿਚਾਰੇ ਨਵੇਂ ਜਿਹੜੇ ਆ ਉਹ ਕਹਿੰਦੇ ਸ਼ੁਕਰੀਆ ਸਾਨੂੰ ਇਹਨਾਂ ਨੇ ਕੈਨੇਡਾ ਜਗ੍ਹਾ ਦੇ ਦਿੱਤੀ ਇਟਸ ਅ ਗ੍ਰੈਟੀਟਿਊਡ pay back attitude so people always vote for them but I am not going to discuss politics in this channel that's my commitment so no issue at all well this is a new news for me basically ਕਿ ਰੋਕਸੈਮ ਦਾ ਤੁਹਾਡੇ ਤੋਂ ਬਗੈਰ I don't think I would have ever known this fact here. I can tell my relative who didn't clear IELTS for so many times that they come through Roxham Road. ਨਹੀਂ ਤੁਸੀਂ ਉਹਨਾਂ ਨੂੰ ਮੇਰੇ ਆਫਿਸ ਭੇਜ ਦੇਣਾ ਮੈਂ ਉਹਨਾਂ ਨੂੰ ਹੋਰ ਬਹੁਤ ਰਾਸਤੇ ਦੇ ਦਵਾਂਗੀ ਉਹਨਾਂ ਨੂੰ ਉਧਰਲੀ ਸਾਈਡ ਤੇ ਨਹੀਂ ਸੁਜੈਸ਼ਨ ਨਹੀਂ ਦੇਣਾ we should give them a very professional advice I will ask him because I think they are going to Australia somewhere in March. I will ask him if he's still interested and I will share your phone number with him. He is very much interested to come to Canada, very, very much interested. पर चलो नहीं गल बनी सो नहीं गल बनी everything is not for everyone sometimes we have to believe in his ways क्यों कितने सानू लेके जाना चाहता well fantastic ladies and we have 2 minutes left to end the show I would like you to say something to the audience we can wrap it up Kamal ji ਪੌਲ ਜੀ ਮੇਰਾ ਇਹੀ ਮੈਸੇਜ ਹੈ ਆਪਣੇ ਲਿਸਨਰਸ ਨੂੰ ਕਿ RRSP ਦਾ ਟਾਈਮ ਨਜ਼ਦੀਕ ਆ ਰਿਹਾ ਨੇੜੇ ਆ ਰਿਹਾ ਕੋਈ ਵੀ ਐਡਵਾਈਸ ਚਾਹੀਦੀ ਹੈ ਔਰ ਤੁਹਾਡੀ ਕਿੰਨੀ ਕੰਟਰੀਬਿਊਸ਼ਨ ਲਿਮਿਟ ਬਣਦੀ ਹੈ ਕਿਸੇ ਵੀ ਤਰ੍ਹਾਂ ਦੀ ਐਡਵਾਈਸ RRSP ਨੂੰ ਲੈ ਕੇ ਲਾਈਕ ਦਾ ਉਹਦੀ ਡੈਡ ਲਿਮਿਟ ਇਜ਼ ਅੰਟਿਲ Feb 28 or 1st of March you could say but we have 17 days in our hand still to work on RRSP please give me a call at 647-772-1481 for any kind of advice on RRSP or on any other insurances and super visa and visitor visa insurances also. Thank you. जी बिल्कुल 647 772 1481 ਇਹਨਾਂ ਨੂੰ ਤੁਸੀਂ 1 ਤਰੀਕ ਨੂੰ ਰਾਤ ਦੇ 10 ਵਜੇ ਤੱਕ ਕੰਟੈਕਟ ਕਰੇ ਉਸ ਤੋਂ ਬਾਅਦ ਨੋ ਕਾਲ ਐਂਟਰਟੇਨ ਤੇ ਕਿਉਂਕਿ ਇਹਨਾਂ ਨੇ ਸੋ ਜਾਣਾ ਉਸ ਤੋਂ ਬਾਅਦ ਤੇ ਫਿਰ ਤੁਹਾਡਾ ਅਗਲੇ ਸਾਲ ਦੇ ਵਿੱਚ RRSP ਜਿਹੜੀ ਹੈ ਦਰਜ ਕੀਤੀ ਜਾਏਗੀ Gurleen ji, would you like to say anything before we close it? Haji, so listeners, just want to add, please give us a shout for any of the immigration needs, humanitarian compassionate grounds, refugee claims, work permit, study permit applications. We are here to help 24/7. That's so nice of you to both of you amazing ladies. Otherwise, this program would have been totally boring. Thank you very much for joining us and sharing your knowledge and your wisdom. And I'm really happy to have you here on the program. And I'm really, really very much grateful. I owe you big time. So before I end the show, I would like to send the deepest condolences to the families of countless people who passed away during the earthquakes at Turkey and Syria and anywhere else in the world. So our thoughts and prayers are with the families of those left behind. May God give you peace,
get over this shocking, time of your life. This is how life continues. ਹੋਰ ਕੋਈ ਤਰੀਕਾ ਹੀ ਨਹੀਂ ਲਾਈਫ 'ਚ ਹੁੰਦਾ. It's one way traffic and we have to understand that. Take it with the happiness or take it with a pinch of salt. This is the ultimate truth. So I will be here on Monday from 10:30 a.m. to 11:30 a.m. with a new broadcast. So hope to see you again. Good night. Good day to all of you. No, good night. Good day to all of you. Thank you. Thank you very much. Thank you Thank very you so much much. to everyone.